जस टीवी देख रहे हो तुसी, मैं के पी सिंह टू द पॉइंट तुहाडा सब का स्वागत करदा। करोना एक अजिही बीमारी है जिस दे बारे वैक्सीन भी आ चुकी है, उस वैक्सीन ते भी सवाल खड़े किए जाते हैं, तो सदन दे विच सेहत मंत्री नूं जवाब देने पैंदे आ। पर जिस तरीके नाल पंजाब दे विच इस वक्त करोना ते सियासत हो रही है, उस नूं समझना बड़ा जरूरी है। उस सियासत क्यों हो रही है, ये रिपोर्ट्स है, चिट्ठियां मेरे कोल पईआं। साबका मुख्यमंत्री प्रकाश सिंह बादल दे टेस्ट से सवाल उठ रहे हैं। इस तो अलावा अरविंद केजरीवाल हरां दी रैली है वाघे पुराने महापंचायत, उन्होंने करनी है, उन्हें परमिशन लैन संबंधी ये चिट्ठी जारी की गई प्रशासन वालों, इस ते सवाल उठे है। इस तो अलावा होला महला ते एंट्री किवें होवे, कि रिपोर्ट उत्थे चाहिए है, किंदी चाहिए है, उस ते सवाल उठे। उस तो बाद डीसी नूं स्पष्टीकरण देने पैंदे है। ये बहुत सारे सवाल उठते हैं, तो इन्होंने सवालों के विचाले मैडिकल साइंस है पिछे रह रही है, पोलिटिकल साइंस अगे आ रही है। इस करके सानू सवाल पूछना पै रहा, करोना ते सियासी कलेश क्यों? वड़ा सवाल जिहड़ा इस चर्चा में असीं पुछांगे, वड़ा सवाल असीं पुछांगे, करोना विरुद्ध मैडिकल साइंस की लड़ाई में सियासी वायरस की एंट्री क्यों? इस सवाल पर बहस होगी। पैनल साडे नाल मौजूद हैगा, हुण तुहाडा तारफ करा रहे हैं फटाफट, तो उस तो बाद डिबेट शुरू करांगे। प्रोफेसर मनजीत सिंह पोलिटिकल एनालिस्ट ने, प्रोफेसर मनजीत सिंह दा मैडिकल साइंस ने किन्ना वास्ता मैंने नहीं पता, पर पोलिटिकल साइंस ने बहुत वास्ता है, इस करके सदे वास्ते। प्रोफेसर मनजीत सिंह बहुत स्वागत है सर तुहाडा। सदेश सिंह रोपड़ कांग्रेस से बुला रहे हैं, सदेश सिंह रोपड़ दी जिहड़ी रहायश है कि वह तकरीबन आनंदपुर साहब के नेड़े ते रहे है, तो इस करके उन्होंने सद्या क्योंकि होला महला वाले भी सवाल उठते पे आ। डॉक्टर बलवीर सिंह आम आदमी पार्टी के बुला रहे हैं, डॉक्टर बलवीर सिंह जिथे अखा दे माहर ने डॉक्टर, उत्थे ही इन्हां तों यह भी सवाल होगा कि सियासी अखा इस करोना किवें देखदियां, तो उस ते डॉक्टर की राय की है, मैडिकल साइंस की राय की है, तो पोलिटिकल साइंस की राय की है, वो इन्हें समझने की कोशिश करेंगे। डॉक्टर बलवीर सिंह तुहाडा बहुत स्वागत है सर। अमरदीप सिंह धारनी वकील ने, पर इस वकील के नाल नाल जिहड़ी सियासी वकालत है करोना ते किहड़ी कीती जा रही है, वो इन्हां समझने की कोशिश करांगे, क्योंकि पार्टी प्रधान इन्हां दे कोविड पॉजिटिव है, तो इस तों अलावा प्रकाश सिंह बादल दी रिपोर्ट ते राजनीति हो रही है, इस करके नूं सदा तारनी साहब तुहाडा बहुत स्वागत है सर। सब तो पहला सवाल सदेश सिंह रोपड़ तुहानूं करना सीगा, पर तुहानूं नहीं कर रहा मैं। डॉक्टर बलवीर सिंह, पंजाब दे विच जिहड़े करोना ते सियासी कलेश पिया है, इउं लगदा पिया कि टारगेट आम आदमी पार्टी है, आम आदमी पार्टी नूं इउं लगदा पिया जां बाकियां नूं इउं लगदा पिया? देखो आम आदमी पार्टी टारगेट है जां कोई होर टारगेट है, मुद्दा यह नहीं होना चाहिए। इस वेले जिहड़ा चिंता का विशा होना चाहिए पंजाब सरकार वास्ते, पंजाब के लोगों वास्ते तो है ही है, कि जिहड़े पंजाब दे विच करोना करके जिहड़ी केस फैटलिटी रेट है, जिहड़ियां डैथ हैगियां पर 100 पेशेंट्स ऑफ करोना, वह देश दे विच मैक्सिमम है और नैशनल दे नालों दुगड़े तो ज़्यादा, वो मतलब 3.25 के करीब है, तो मतलब मुद्दा तो यह होना चाहिए। तो दूजी गल जिथों तक आम आदमी पार्टी की गल है कि सारिया पार्टियां एक्टिविटी कर रही हैं, और जिहड़ा अपना एक साल दे विच आपां एक जिहड़ा सबक सीखना चाहिए सी, वो ये सीगा कि जिहड़ा साडा सेहत का जिहड़ा तंत्र सीगा उहनूं आपां चुस्त दुरुस्त कर दे, उहनूं और जिहड़ी अपनी केस फैटलिटी रेट है लोगों के मरण की डैथ घटाउंदे, जिहड़े परिवार दे विच डैथ नहीं हुई, जिन्हां दे विच किसी नूं करोना नहीं होया, वह कहिंदे जी करोना है ही नहीं, जिन्हों करोना होया ठीक हो गया वह कहें मामूली मामूली जहा जुकाम है ये, लेकिन जिन्हों का कोई सका सोदरा किसी का भरा माँ प्यो या कोई भरा जिदा तुर गया इस दुनिया के विचों, वह कहें बहुत नामराद बीमारी है। सो यह हैगी लोगों की गल, सरकार का जोड़ा फर्ज बनता है वह बनता है भी जी तुम ना तो बिजनेस बंद कर सकते हो, सारिया पार्टियां रैली कर रही हैं, देश के इलैक्शन हो रही हैं, देश के इतिहास का सब तो व्डा अंदोलन चलता, सारा कुछ चलता है, बलबीर सिंह जिस तरीके आम आदमी पार्टी कह रही है सानू टारगेट किया जा रहा है, उस दे नाल जिस तरीके मैडिकल साइंस के जरिए दस्सिया कि पंजाब विच डैथ रेट ज्यादा हैगा बाकियों दे नालों, सर फिर बाघा पुराणा विच रैली कर रहे हो तुसीं कि नहीं कर रहे? नहीं बिल्कुल कर रहे हैं जी, असी रैली साड़ी बहुत पुरानी प्लैंड है और सारिया पार्टियां कर रही हैं, असी नहीं कर रहे। देश दे विच चार सूबे ते कजूटी दे विच इलैक्शन हो रही है, वो बंद नहीं की जा रही, उत्थे देश दा प्रधानमंत्री मुख्यमंत्री सारे रैलियां कर रहे हैं, सिर्फ ते सिर्फ जिहड़ा आम आदमी पार्टी नूं जिहड़ा हैगा वो तंग परेशान किया जा रहा है। ठीक ठीक है सर, वापस आओ सदेश सिंह रोपड़, मैं वापस आऊंगा सर, वापस आऊंगा।
ਬਾਕੀ ਸਾਰੇ ਕਰਦੇ ਆ ਸਾਨੂੰ ਉਹਦੇ ਨਾਲ ਸਾਨੂੰ ਕਿਸੇ ਨਾਲ ਉਹ ਕਿਸੇ ਨਾਲ ਛੱਡਦਾ ਕੋਈ ਉਹ ਨਹੀਂ ਹੈ ਚਲੋ ਮੈਂ ਵਾਪਸ ਅਸੀਂ ਕਿਸੇ ਨਾਲ ਸੌਕਣਾ ਦਾ ਨਹੀਂ ਕਰਦੇ ਵਾਪਸ ਆਉਂਗਾ ਸਰ ਤੁਹਾਡੇ ਕੋਲੇ ਆਉਂਗਾ ਸਰ ਸੁਦੇਸ਼ ਰੋਪੜ ਤੁਸੀਂ ਆਮ ਆਦਮੀ ਪਾਰਟੀ ਨੂੰ ਟਾਰਗੇਟ ਕਿਉਂ ਕਰ ਰਹੇ ਹੋ ਦੇਖੋ ਕੇਪੀ ਜੀ ਜੋ ਡਾਕਟਰ ਬਲਵੀਰ ਸਿੰਘ ਜੀ ਨੇ ਗੱਲ ਕੀਤੀ ਮੈਡੀਕਲ ਸਾਇੰਸ ਵਾਲੀ ਉਹਨਾਂ ਦੀ ਗੱਲ ਬਿਲਕੁਲ ਠੀਕ ਹੈ ਮੈਂ ਉਹਨਾਂ ਨਾਲ ਸਹਿਮਤ ਹਾਂ ਸਾਡਾ ਜਿਹੜਾ ਮੌਤ ਦਾ ਰੇਟ ਹੈ ਉਹ ਵੀ ਦੇਸ਼ 'ਚ ਜ਼ਿਆਦਾ ਹੈ ਇਸ ਗੱਲ ਤੋਂ ਅਸੀਂ ਮੁਣਕਰ ਨਹੀਂ ਔਰ ਪਰ ਪੰਜਾਬ ਸਰਕਾਰ ਹਰ ਉਪਰਾਲਾ ਕਰ ਰਹੀ ਹੈ ਵੀ ਜਿਹਦੇ 'ਤੇ ਕਿ ਇਸ 'ਤੇ ਕੰਟਰੋਲ ਕੀਤਾ ਜਾ ਸਕੇ ਵੀ ਸਾਡੇ ਸੈਕਿੰਡ ਵੇਵ ਨਾ ਆਵੇ ਦੂਜੀ ਗੱਲ ਜਿੱਥੋਂ ਤੱਕ ਆਮ ਆਦਮੀ ਪਾਰਟੀ ਨੂੰ ਟਾਰਗੇਟ ਕਰਦੀ ਅਸੀਂ ਕੋਈ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਜੇ ਇਹਨਾਂ ਨੂੰ ਦਿਲ ਕਰਦਾ ਰੈਲੀ ਕਰਨੀਆਂ ਜੀ ਆਇਆਂ ਨੂੰ ਰੈਲੀ ਕਰਨ ਜੇ ਕੋਈ ਪ੍ਰਸ਼ਾਸਨ ਨੇ ਇਜਾਜ਼ਤ ਨਹੀਂ ਦਿੱਤੀ ਉਹ ਵੀ ਦੇ ਦਿੱਤੀ ਜਾਊਗੀ ਕੋਈ ਰੱਟਾ ਨਹੀਂ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ ਇਹਨਾਂ ਦਾ ਜੇ ਮਨ ਕਰਦਾ ਬਿਲਕੁਲ ਰੈਲੀ ਕਰ ਦਿਓ ਕੋਈ ਕਿਸੇ ਨੂੰ ਨਹੀਂ ਰੋਕਦਾ ਬਿਲਕੁਲ ਇਹਨਾਂ ਦੀ ਗੱਲ ਠੀਕ ਹੈ ਜੇ ਕਿਤੇ ਸਾਡੇ ਰੇਟ ਵਧਿਆ ਤਾਂ ਪ੍ਰਸ਼ਾਸਨ ਨੇ ਜੇ ਜੋ ਆਮ ਇੱਕ ਉਹ ਬਣਾਇਆ ਹੈਗਾ ਉਹ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਜੇ ਕਿਤੇ ਨਾ ਵੀ ਕੀਤਾ ਹੋਊਗਾ ਅਸੀਂ ਬੇਨਤੀ ਕਰ ਦਿਆਂਗੇ ਮੁੱਖ ਮੰਤਰੀ ਸਾਹਿਬ ਨੂੰ ਬਿਲਕੁਲ ਇਹਨਾਂ ਨੂੰ ਇਜਾਜ਼ਤ ਕਰਦੀ ਚਾਹੀਦੀ ਆ ਹੋਰ ਨਹੀਂ ਟੈਸਟ ਕਰਵਾ ਕੇ ਹੁਣ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਦੀ ਟੈਸਟ ਕਰਾ ਕੇ ਵਾਲੀ 'ਚ ਸ਼ਾਮਿਲ ਹੋਣ ਦੇਖੋ ਜੀ ਇਹ ਤਾਂ ਹੁਣ ਇਹਨਾਂ ਦੇ ਵਿਵੇਕ 'ਤੇ ਛੱਡੀ ਜਾਊਗੀ ਗੱਲ ਇਹਨਾਂ ਦੇ ਵਿਵੇਕ 'ਤੇ ਹੈ ਵੀ ਇਹ ਟੈਸਟ ਕਰਾ ਕੇ ਆਉਣ ਨਾ ਕਰਾ ਕੇ ਆਉਣ ਦੇਖੋ ਗੱਲ ਇੱਕ ਹੈ ਸੂਬੇ ਦੀ ਪ੍ਰੋਬਲਮ ਹੈ ਜੋ ਉਹਦੇ ਵਿੱਚ ਕੋਪਰੇਟ ਕਰਦਾ ਉਹਦਾ ਵੀ ਧੰਨਵਾਦ ਜਿਹੜਾ ਨਹੀਂ ਕਰਦਾ ਉਹਦਾ ਵੀ ਧੰਨਵਾਦ ਈਵਨ ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਹਿਤਾ ਜੇ ਕੋਈ ਮਾਸਕ ਨਹੀਂ ਪਾਉਂਦਾ ਉਹਦਾ ਫੜ ਕੇ ਟੈਸਟ ਕਰਾ ਦਿਓ ਉਹਨੂੰ ਜੁਰਮਾਨਾ ਵੀ ਨਾ ਕਰੋ ਫੜ ਕੇ ਟੈਸਟ ਕਰਾ ਦਿਓ ਠੀਕ ਹੈ ਡਾਕਟਰ ਬਲਵੀਰ ਸਿੰਘ ਟੈਸਟ ਕਰਾ ਕੇ ਸਰ ਰੈਲੀ ਵਿੱਚ ਸ਼ਾਮਲ ਹੋਵੋਗੇ ਤੁਸੀਂ ਅਰਵਿੰਦ ਕੇਜਰੀਵਾਲ ਬਿਲਕੁਲ ਜੀ ਜਿਹੜੇ ਸਾਡੇ ਜਿੰਨੇ ਵੀ ਲੀਡਰ ਹੈਗੇ ਆ ਉਹ ਤੁਹਾਨੂੰ ਮੈਂ ਤੁਹਾਡੀ ਨੌਲੇਜ ਵਾਸਤੇ ਦੱਸ ਰਿਹਾ ਕਿ ਉਹ ਵੈਕਸੀਨੇਸ਼ਨ ਕਰਾ ਚੁੱਕੇ ਆ ਸਰ ਵੈਕਸੀਨੇਸ਼ਨ ਕਰਾਉਣ ਤੋਂ ਬਾਅਦ ਸਰ ਕੋਵਿਡ ਨਹੀਂ ਹੁੰਦਾ ਸਰ ਡਾਕਟਰ ਬਲਵੀਰ ਸਿੰਘ ਗਰੰਟੀ ਦਿੰਦੇ ਆ ਨਹੀਂ ਗਰੰਟੀ ਕੋਵਿਡ ਦੇ ਵਿੱਚ ਕਿਸੇ ਚੀਜ਼ ਦੀ ਸਰ ਸਾਡੀ ਨੌਲੇਜ ਕਿਹੜਾ ਵਾਦਾ ਕਰਦੇ ਪਏ ਸਰ ਤੁਸੀਂ ਡਾਕਟਰ ਬਲਵੀਰ ਸਿੰਘ ਸਵਾਲ ਤਾਂ ਵੈਕਸੀਨੇਸ਼ਨ ਦੀ ਗੱਲ ਸੁਣ ਲਓ ਮੇਰੀ ਗੱਲ ਤਾਂ ਵੈਕਸੀਨੇਸ਼ਨ ਦੀ ਕਰਦੇ ਪਏ ਡਾਕਟਰ ਬਲਵੀਰ ਸਿੰਘ ਮੇਰੀ ਗੱਲ ਤਾਂ ਸੁਣ ਲਓਗੇ ਜੀ ਜੀ ਬੋਲੋ ਬੋਲੋ ਸਰ ਬੋਲੋ ਬ੍ਰਦਰ ਜਿਹੜਾ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਸੀਂ ਜੋ ਪ੍ਰਿਕਾਸ਼ਨ ਲੈ ਸਕਦੇ ਹੋ ਇੱਕ ਤਾਂ ਤੁਸੀਂ ਵੈਕਸੀਨੇਸ਼ਨ ਕਰਾਈ ਹੈ ਦੂਜਾ ਤੁਸੀਂ ਜਿਹੜਾ ਹੈਗਾ ਨਾ ਮਾਸਕ ਜੇ ਸਾਰੇ ਬੰਦੇ ਪਹਿਨਣਗੇ ਤਾਂ ਜਿਹੜਾ ਹੈਗਾ ਕਰੋਨਾ ਸਪਰੈਡ ਨਹੀਂ ਕਰਦਾ ਔਰ ਮੈਂ ਇੱਕ ਐਜ਼ ਏ ਡਾਕਟਰ ਮੈਂ ਪਹਿਲੇ ਦਿਨ ਤੋਂ ਜਿਹੜਾ ਹੈਗਾ ਇਹਦੇ ਕਰੋਨਾ ਨਾਲ ਡੀਲ ਕਰ ਰਿਹਾ ਪੇਸ਼ ਮੈਂ ਕਦੇ ਆਪਣਾ ਹਸਪਤਾਲ ਬੰਦ ਨਹੀਂ ਕੀਤਾ ਔਰ ਮੈਂ ਹਮੇਸ਼ਾ ਜਿਹੜਾ ਮਾਸਕ ਪਾ ਕੇ ਰੱਖਦਾ ਇੱਕ ਸਾਲ ਹੋ ਗਿਆ ਮੈਨੂੰ ਮਰੀਜ਼ ਦੇਖਦਿਆਂ ਨੂੰ ਮੈਂ ਘੱਟੋ ਘੱਟ 50 ਵਾਰੀ ਇਹੋ ਜਿਹਾ ਹੋਇਆ ਕਿ ਬੰਦਾ ਮੇਰੇ ਨਾਲ ਬੈਠ ਕੇ ਮੈਨੂੰ ਦਿਖਾ ਕੇ ਗਿਆ ਜਾਂ ਮੇਰੇ ਨਾਲ ਟਰੈਵਲ ਕੀਤਾ ਲੇਕਿਨ ਸਾਨੂੰ ਮੈਨੂੰ ਕਰੋਨਾ ਨਹੀਂ ਹੋਇਆ ਮੈਂ ਤੁਹਾਡੀ ਗੱਲ ਨਾਲ ਇਤਫਾਕ ਕਰਦਾ ਸਰ ਤੁਸੀਂ ਡਾਕਟਰ ਹੋ ਮੇਰਾ ਮੈਸੇਜ ਹੈ ਔਰ ਮੇਰਾ ਆਪਣੀ ਪਾਰਟੀ ਵਾਸਤੇ ਵੀ ਸਾਰੇ ਪੰਜਾਬ ਵਾਸਤੇ ਵੀ ਡਾਕਟਰ ਬਲਵੀਰ ਸਿੰਘ ਸਾਨੂੰ ਮਾਸਕ ਜ਼ਰੂਰ ਪਾਲਣਾ ਚਾਹੀਦਾ ਉਹਦੇ ਵਿੱਚ ਕੋਈ ਹਰਜ਼ ਨਹੀਂ ਹੈ ਡਾਕਟਰ ਬਲਵੀਰ ਸਿੰਘ ਮਾਸਕ ਜ਼ਰੂਰ ਪਾਉਣਾ ਚਾਹੀਦਾ ਤੁਸੀਂ ਠੀਕ ਕਹਿ ਰਹੇ ਹੋ ਡਾਕਟਰ ਬਲਵੀਰ ਸਿੰਘ ਤੁਹਾਡੀ ਪਾਰਟੀ ਦੇ ਲੀਡਰ ਕੋਵਿਡ ਟੈਸਟ ਨਹੀਂ ਕਰਾਉਣਗੇ ਉਹਨਾਂ ਨੇ ਵੈਕਸੀਨੇਸ਼ਨ ਕਰਾਈ ਹੋਈ ਹੈ ਨਹੀਂ ਕਰਾਣਗੇ ਕਿਉਂ ਨਹੀਂ ਕਰਾਣਗੇ ਜੇ ਜਿਹਨੂੰ ਲੋੜ ਹੋਗੀ ਜ਼ਰੂਰ ਕਰਾਏਗਾ ਜੇ ਜਿਹਦੇ ਕੋਲ ਸਿੰਪਟਮ ਹੋਣਗੇ ਜ਼ਰੂਰ ਕਰਾਏਗਾ ਚਲੋ ਠੀਕ ਹੈ ਮੈਂ ਵਾਪਸ ਆਊਂਗਾ ਸਰ ਤੁਹਾਡੇ ਕੋਲ ਪ੍ਰਸਮਜੀਤ ਸਿੰਘ ਮੈਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਡੇ ਕੋਲ ਲੈਣਾ ਚਾਹੁੰਦਾ ਪ੍ਰਸਮਜੀਤ ਸਿੰਘ ਇਹ ਕਰੋਨਾ ਦੇ ਵਿਚਾਲੇ ਸਿਆਸੀ ਵਾਇਰਸ ਕਿਉਂ ਆ ਗਿਆ ਸਰ ਇਹਨੂੰ ਬਿਮਾਰੀ ਵਜੋਂ ਕਿਉਂ ਨਹੀਂ ਦੇਖਿਆ ਜਾ ਰਿਹਾ ਦੇਖੋ ਸ਼ੁਰੂ ਤੋਂ ਹੀ ਅੱਧੀ ਸਿਆਸਤ ਤੇ ਅੱਧੀ ਬਿਮਾਰੀ ਜਾਣੀ ਅੱਧੀਓ ਜ਼ਿਆਦਾ ਹੀ ਮੈਂ ਸਿਆਸਤ ਕਹਿਣਾ WHO ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ ਉਹ ਸਾਫ਼ ਸਾਫ਼ ਕਿਹਾ ਕਿ ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਤੁਸੀਂ ਆਹ ਬੰਦ ਕਰ ਦਿਓ ਤਿੰਨ ਤਿੰਨ ਹਫ਼ਤੇ ਲੋਕਾਂ ਨੂੰ ਅੰਦਰ ਘਰਾਂ 'ਚ ਠੋਕ ਦਿਓ ਅਤੇ ਲੋਕਾਂ ਦਾ ਰਾਸ਼ਨ ਪਾਣੀ ਬੰਦ ਕਰ ਦਿਓ ਇਹ ਤਾਂ ਮੈਂ ਕਿਸੇ ਨੂੰ ਨਹੀਂ ਕਿਹਾ ਇਹ ਕਿੱਥੋਂ ਆ ਗਏ ਰਾਜਨੀਤਿਕ ਲੋਕ ਇਹਨਾਂ ਨੇ ਆਪਣੀਆਂ ਨਾਮ ਕਾਮਯਾਬੀਆਂ ਲਈ ਔਰ ਲੋਕਾਂ ਨੂੰ ਅੰਦਰ ਧੱਕ ਕੇ ਡਰਾ ਕੇ ਧਮਕਾ ਕੇ ਅਤੇ ਆ ਵਿੱਚੋਂ ਜਿਹੜੀ ਰਾਜਨੀਤੀ ਕੀਤੀ ਹੈ ਕਿ ਲੋਕਾਂ ਵਿਰੁੱਧ ਅਤੇ ਮਜ਼ਦੂਰਾਂ ਦੇ ਕਿਸਾਨਾਂ ਵਿਰੁੱਧ ਕਾਨੂੰਨ ਪਾ ਅਤੇ ਅੱਜ ਵੀ ਜਿਹੜੀ ਆ ਦੇਖੋ LIC ਦੇ ਵਿਰੁੱਧ ਕਾਨੂੰਨ ਕੱਢ ਦਿੱਤਾ FDI 74% ਕਰਤੀ ਜਾਣੀ ਜੋ ਲੁੱਟ ਖੋਹ ਮਚਾਈ ਆ ਸਰਕਾਰਾਂ ਨੇ ਕਰੋਨਾ ਦੇ ਬਹਾਨੇ ਇਹ ਤਾਂ ਕਦੀ ਦੇਖਣ ਨੂੰ ਅਨਪ੍ਰੈਸੀਡੈਂਟਡ ਹੈਗੀ ਆ ਇਸ ਲਈ ਇਹਦਾ ਅੱਧਿਓਂ ਵੱਧ ਪੋਲਿਟਿਕਸ ਆ ਤੇ ਥੋੜੀ ਬਹੁਤ ਬਿਮਾਰੀ ਵੀ ਹੋਊਗੀ ਡਾਕਟਰ ਸਾਹਿਬ ਬੈਠੇ ਮੇਰੀ ਜੇ ਮੈਨੂੰ ਨਿੱਜੀ ਤੌਰ ਤੇ ਪੁੱਛੋ ਤਾਂ ਇਹਦਾ ਇੰਨਾ ਕੀ ਆ ਕਿ ਤੁਸੀਂ ਆਪਣਾ ਜਿਸ ਤਰ੍ਹਾਂ ਡਾਕਟਰ ਸਾਹਿਬ ਵੀ ਕਹਿ ਰਿਹਾ ਕਿ ਮਾਸਕ ਮੂਸਕ ਪਹਿਨ ਕੇ ਰੱਖੋ ਮਾੜਾ ਮੋਟਾ ਹੱਥ ਹੁੱਥ ਨੂੰ ਧੋ ਲਿਆ ਕਰੋ ਇਹਦੋਂ ਵੱਧ ਤੇ ਕੁਛ ਨਹੀਂ ਹੈ ਤੁਸੀਂ ਰੈਲੀਆਂ ਆਪਦੇ ਹੁਣੇ ਆ ਪਰੂਲੀਆ ਦੇ ਵਿੱਚ ਕਿੱਡੀ ਵੱਡੀ ਮੋਦੀ ਜੀ ਰੈਲੀ ਕਰਕੇ ਆਏ ਆ ਕਲਾਰ ਕਲਾਰ ਕੇ ਜਾਣੀ ਜੋ ਉੱਥੇ ਅੱਗ ਲਾਉਣੀ ਆ ਲਾ ਕੇ ਆ ਇਹ ਅੱਗ ਲਾਈ ਜਾਣ ਤੇ ਲੋਕ ਜਿਹੜੇ ਉੱਥੇ ਭਜਾਉਣ ਤੇ ਲੱਗੇ ਰਹਿਣ ਇਹ ਕੰਮ ਆ ਇਹ ਤੇ ਬਿਲਕੁਲ ਇਹ ਬੰਦ ਹੋਣਾ ਚਾਹੀਦਾ ਬਿਲਕੁਲ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਸਰ ਵਾਪਸ ਆਊਂਗਾ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਵਾਲ ਹੋਊਗਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਰਿਪੋਰਟ 'ਤੇ ਵੀ ਰਾਜਨੀਤੀ ਹੋ ਰਹੀ ਆ ਅਕਾਲੀ ਦਲ ਜਿਹੜੇ ਦਾਅਵੇ ਕਰਦਾ ਪਿਆ ਉਹਨਾਂ ਦਾਅਵਿਆਂ ਵਿੱਚ ਕਿੰਨਾ ਸੱਚ ਹੈਗਾ ਅਤੇ ਜੋ ਉਹਨਾਂ ਨੇ ਕਾਂਗਰਸ ਸਰਕਾਰ 'ਤੇ ਇਲਜ਼ਾਮ ਲਗਾਏ ਉਹਨਾਂ ਵਿੱਚ ਸੱਚ ਕੀ ਹੈਗਾ ਵਾਪਸ ਆ ਕੇ ਸਵਾਲ ਹੋਵੇਗਾ ਕਰੋਨਾ ਵਿਰੁੱਧ ਮੈਡੀਕਲ ਸਾਇੰਸ ਦੀ ਲੜਾਈ ਵਿੱਚ ਸਿਆਸੀ ਵਾਇਰਸ ਦੀ ਐਂਟਰੀ ਕਿਉਂ ਧਾਰਨੀ ਸਾਹਿਬ
तारण साहब मेरे को एक रिपोर्ट पई है तुहाडी पार्टी वालों ही आई है मेरे को रिपोर्ट, मैं उत्थे तां रिपोर्ट तां सीधी लै नहीं सकदा सीगा। इस रिपोर्ट में प्रकाश सिंह बादल दे बारे लिखा गया नैगेटिव, बाकी होर भी तीन जणां दी रिपोर्ट हैगी मेरे को। तारण साहब तुसीं क्यों सवाल चुक रहे हो सरकार ते, किन्ने कहता प्रकाश सिंह बादल दी रिपोर्ट पॉजिटिव है? देखो अपना केपी जी जिवें डॉक्टर साहब अपने प्रोफेसर साहब ने कहा है, मैं भी समझदा है कि इहदे विच 10% जिहड़ा है बीमारी हैगी और 90% जिहड़ा वह ड्रामा जिहड़ा है कांग्रेस दे वल्लों करिया जा रहा। देखो मैं इको गल कहनी चाहुंदा कि जदों तां गवर्नर दा घराव करना हुंदा तां कोई करोना नहीं कोई मास्क नहीं हैगा। जे सिख कौम ने जिहड़ा है अपने तीर्थां दे उत्ते जाना हुंदा है, जे उन्होंने पाकिस्तान की यात्रा से जाना हुंदा है तां करोना हो जाता है। एक साल तो करतारपुर साहब का रस्ता जिहड़ा है बंद किया वा है उस पर करोना हो जाता है। जदों हुण होले महल्ले की गल हुई है तां करोना हो गया, और जदों पैसे हजम करते हुंदे आ या अपने आप नूं पब्लिक तो सेव करना हुंदा है उस टाइम करोना जिहड़ा शुरू हो जाता है। पिछले टाइम च देखो ਇਹਦਾ ਮਤਲਬ ਕਿਤੇ ਨਾ ਕਿਤੇ ਜੋ ਅੱਜ ਕਾਂਗਰਸ ਦਾ ਹਿਸਾਬ ਕਿਤਾਬ ਹੈਗਾ ਜਾਂ ਮੈਡੀਕਲ ਸਾਇੰਸ ਦਾ ਹਾਲ ਹੈਗਾ ਤਾਂ ਉਹਦੇ ਤੇ ਕੁਐਸਚਨ ਚੱਕਣੇ ਬਹੁਤ ਜ਼ਰੂਰੀ ਹੈ। ਧਾਰਨੀ ਸਾਹਿਬ ਤੁਸੀਂ ਸਵਾਲ ਚੱਕ ਲਿਓ। ਧਾਰਨੀ ਸਾਹਿਬ ਤੁਹਾਨੂੰ ਪਤਾ ਹੈ ਕਿ ਜਦੋਂ ਇਹ ਰਿਪੋਰਟ ਆਉਂਦੀ ਹੈ ਕੋਈ ਵੀ ਟੈਸਟ ਹੁੰਦਾ ਹੈ ਸਰ, ਉਹਦੀ ਐਕੂਰੇਸੀ ਤੇ ਕਿੰਨੇ ਸਵਾਲ ਉੱਠਦੇ ਆ, ਐਕੂਰੇਸੀ ਕਿੰਨੇ ਪਰਸੈਂਟ ਹੁੰਦੀ ਹੈ ਸਰ, ਤੁਹਾਨੂੰ ਇਸ ਬਾਰੇ ਪਤਾ ਧਾਰਨੀ ਸਾਹਿਬ? ਬਿਲਕੁਲ ਪਤਾ ਜੀ ਮੈਨੂੰ। ਮੈਨੂੰ ਵੈਸੇ ਨਾ ਮੈਂ ਤੁਹਾਨੂੰ ਕੇਪੀ ਜੀ ਇੱਕ ਗੱਲ ਕਰਦਾ, ਮੈਂ ਆਰਾ ਡਾਟਾ ਬਲੂ ਆ ਰਿਹਾ ਇੱਕ ਮਿੰਟ, ਇਹ ਸਾਰੇ ਬੈਠੇ ਹੈਗੇ ਆ। ਹਾਂਜੀ ਮੈਂ ਕੁਐਸਚਨ ਨਹੀਂ ਚੱਕਦਾ, ਮੈਂ ਪ੍ਰੈਕਟੀਕਲੀ ਗੱਲ ਦੱਸਦਾ ਹੁੰਦਾ। ਹਾਂਜੀ ਮੇਰਾ ਇੱਕ ਦੋਸਤ ਹੈਗਾ, ਮੈਨੂੰ ਉਹਨੇ ਆਪਣਾ ਫੋਨ ਦਿਖਾਇਆ, ਉਹਦੇ ਫੋਨ ਦੇ ਵਿੱਚ ਉਹਦੀਆਂ 5 ਵਾਰ ਰਿਪੋਰਟਾਂ ਜਿਹੜੀਆਂ ਪੋਜ਼ਿਟਿਵ ਆਈਆਂ ਵੀ ਹੈਗੀਆਂ, ਕਦੇ ਉਹਨੇ ਚੈੱਕ ਹੀ ਨਹੀਂ ਕਰਾਇਆ। ਪਤਾ ਨਹੀਂ ਕੌਣ ਉਹਦਾ ਰਿਸ਼ਤੇਦਾਰ ਇਸ ਮਹਿਕਮੇ ਦੇ ਵਿੱਚ ਹੈਗਾ, ਉਹ 15 ਦਿਨ ਬਾਅਦ ਇੱਕ ਰਿਪੋਰਟ ਉਹਦੀ ਚੈੱਕ ਕਰਕੇ ਪੋਜ਼ਿਟਿਵ ਆਨਲਾਈਨ ਉਹਨੂੰ ਭੇਜਦਾ ਹੈਗਾ। ਦੱਸੋ ਕਿ ਕੁਐਸਚਨ ਕਰਾਂ ਜਾਂ ਨਾ ਸਰ? ਧਾਰਨੀ ਸਾਹਿਬ ਤੁਸੀਂ ਪ੍ਰੈਕਟੀਕਲ ਗੱਲ ਕਰਦੇ ਹੋ ਨਾ ਸਰ, ਧਾਰਨੀ ਸਾਹਿਬ ਰਿਪੋਰਟ ਰੱਖ ਦੋਗੇ ਸਾਰਿਆਂ ਸਾਹਮਣੇ? ਬਿਲਕੁਲ ਨਹੀਂ ਰੱਖਦਾ। ਕਿਉਂ? ਦੇਖੋ ਉਹਦੇ ਰਿਸ਼ਤੇਦਾਰ ਨੇ ਭੇਜੀ ਵੀ ਹੈਗੀ ਆ, ਮੈਨੂੰ ਦਿਖਾਈ ਹੈਗੀ ਆ, ਮੈਂ ਆਪਣੀਆਂ ਅੱਖਾਂ ਨਾਲ ਦੇਖੀ ਹੈਗੀ ਆ। ਮੈਂ ਕਿਵੇਂ? ਸਰ ਤੁਸੀਂ ਇੱਕ ਜ਼ਿੰਮੇਵਾਰ ਪਾਰਟੀ ਦੇ ਨੁਮਾਇੰਦੇ ਹੋ ਸਰ, ਤੁਸੀਂ ਤਾਂ ਲੁਕੋ ਰਹੇ ਹੋ ਇਹ ਚੀਜ਼ਾਂ, ਲੁਕੋ ਰਹੇ ਹੋ, ਤੁਹਾਨੂੰ ਤਾਂ ਪਬਲਿਕ ਡੋਮੇਨ ਵਿੱਚ ਰੱਖਣੀ ਚਾਹੀਦੀ ਆ, ਸਰਕਾਰ ਅੱਗੇ ਰੱਖੋ ਨਾ। ਆਰਐਨਡਬਲਯੂ ਆ ਰਿਹਾ। ਦੇਖੋ ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ, ਗਵਰਨਮੈਂਟ 12,000 ਕਰੋੜ ਰੁਪਈਏ ਦਾ ਹਿਸਾਬ ਕਿਤਾਬ ਦੇ ਦੇਵੇ ਵੀ 12,000 ਕਰੋੜ ਜਿਹੜਾ ਹੈਗਾ ਇਸ ਕਰੋਨਾ ਦੇ ਵਿੱਚ ਜਿਹੜਾ ਇਹਨਾਂ ਨੇ ਲਿਆ ਹੈਗਾ ਉਹ ਕਿੱਥੇ ਖਰਚਿਆ ਹੈਗਾ, ਤੁਹਾਨੂੰ ਮੈਨੂੰ ਗਰੀਬ ਆਦਮੀ ਨੂੰ ਕਿਹਨੂੰ ਮਿਲਿਆ ਹੈ? ਠੀਕ ਹੈ, ਡਾਕਟਰ ਬਲਬੀਰ ਬੋਲੋ। ਦੇਖੋ 2-3 ਮੁੱਦੇ ਆਏ ਆ ਜਿਹੜੇ, ਇੱਕ ਤਾਂ ਜਿਹੜਾ ਟੈਸਟ ਹੈਗਾ ਨਾ, ਜਿਵੇਂ ਜਿਹੜਾ ਰੈਪਿਡ ਟੈਸਟ ਕਹਿੰਦੇ ਆ, ਉਹਦੀ ਜਿਹੜੀ ਸੈਂਸਿਟੀਵਿਟੀ ਆ ਉਹ ਸਿਰਫ 50-60% ਹੈ। ਦੈਟ ਮੀਨਸ ਕਿ 40% ਜਿਹਨਾਂ ਨੂੰ ਕਰੋਨਾ ਹੋਏਗਾ ਵੀ ਉਹ ਨੈਗੇਟਿਵ ਆ ਜਾਣਗੇ, ਉਹਦੇ 'ਚ ਸਿਰਫ 50-60% ਉਹ ਪਿਕਅਪ ਕਰੇਗਾ। ਇਸੇ ਤਰ੍ਹਾਂ ਜਿਹੜਾ RT-PCR ਹੈ ਉਹਦੀ ਸੈਂਸਿਟੀਵਿਟੀ ਵੀ 80-90% ਹੁੰਦੀ ਹੈ। ਇਸੇ ਤਰ੍ਹਾਂ ਹਰ ਇੱਕ ਟੈਸਟ ਦੀ ਸਪੈਸੀਫਿਸਿਟੀ ਹੁੰਦੀ ਹੈ, ਇਹ ਆਮ ਡਿਬੇਟ ਆਮ ਲੋਕਾਂ ਦੇ ਸਮਝਣ ਲਈ ਥੋੜ੍ਹੀ ਜਿਹੀ ਮੁਸ਼ਕਲ ਗੱਲ ਹੈ। ਕੋਈ ਵੀ ਟੈਸਟ ਫੂਲ ਪਰੂਫ ਨਹੀਂ ਹੈ, ਕੋਈ ਵੀ ਵੈਕਸੀਨ ਜਿਹੜੀ ਹੈਗੀ ਆ ਉਹ 100% ਇਫੈਕਟਿਵ ਨਹੀਂ ਹੈ। ਤੇ ਦੂਜੀ ਗੱਲ ਇਹ ਆ ਵੀ ਇਸ ਵੇਲੇ ਅਕਾਲੀ ਦਲ ਦੇ ਪ੍ਰਧਾਨ ਇੱਕ ਫੋਰਟੀਜ਼ ਜਿਹੜਾ ਕਿ ਆਪਣੇ ਰੀਜਨ ਦਾ ਸਭ ਤੋਂ ਐਡਵਾਂਸਡ ਹੋਸਪਿਟਲ ਹੈ, ਉੱਥੇ ਐਡਮਿਟ ਸੀਗੇ, ਉੱਥੇ ਉਹਨਾਂ ਦਾ ਇਲਾਜ ਨਹੀਂ ਸੀਗਾ ਤੇ ਉਹਨਾਂ ਨੂੰ ਮੈਡੀਸਿਟੀ ਦੇ ਵਿੱਚ ਸ਼ਿਫਟ ਕਰਨਾ ਪਿਆ। ਮੈਂ ਸਭ ਤੋਂ ਪਹਿਲਾਂ ਤਾਂ ਦੁਆ ਕਰਦਾ ਵੀ ਉਹ ਜਲਦੀ ਤੰਦਰੁਸਤ ਹੋਣ, ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ। ਜੀ ਜੀ ਜਰੂਰ ਕਰਾਣੀ ਚਾਹੀਦੀ ਆ। ਇੱਕ ਮੈਂ ਰੋਪੜ ਜੀ ਬਹੁਤ ਮੈਂ ਇੱਕ ਸਲਾਹ ਹੋਰ ਦਿੰਦਾ ਕਿ ਜਿਹੜੀ ਹੈਲਥ ਸਰਵਿਸ ਆ ਉਹ 3 ਲੈਵਲ ਹੁੰਦੇ ਆ। ਇੱਕ ਪ੍ਰਾਇਮਰੀ ਕੇਅਰ ਹੁੰਦਾ ਜਿਹਦੇ ਵਿੱਚ ਪਿੰਡਾਂ ਦੀਆਂ ਡਿਸਪੈਂਸਰੀਆਂ, ਜਿੱਥੇ ਆਪਾਂ ਡੈਫੀਸ਼ੈਂਟ ਆ ਜਿਹਦੇ ਕਰਕੇ ਡੈਥ ਰੇਟ ਜ਼ਿਆਦਾ ਹੈ,
ਤੇ ਇੱਕ ਆਪਣਾ ਜਿਹੜਾ ਹੈਗਾ ਸਿਵਲ ਹਸਪੀਟਲ ਜਿਹਨੂੰ ਅਸੀਂ ਸੈਕੰਡਰੀ ਕੇਅਰ ਕਹਿੰਦੇ ਆ, ਉਹਦੇ ਵਿੱਚ ਇਹਨਾਂ ਨੇ 7-7 ਡਾਕਟਰ ਰੱਖ ਲਏ ਆ, ਇਹਨਾਂ ਨੇ ਉਹ ਕੀ ਕੀਤਾ, ਇਹਨਾਂ ਨੇ ਲੈਸਨ ਲਰਨ ਕੀਤਾ। ਠੀਕ ਹੈ। ਦੂਜਾ ਹੈਗਾ ਆਪਣੇ ਟਰਸ਼ਰੀ ਕੇਅਰ, ਜਿਹਨਾਂ ਨੇ ਜਿਸ ਤਰ੍ਹਾਂ ਸੁਖਬੀਰ ਜੀ ਨੂੰ ਹੁਣ ਉੱਥੇ ਜਾਣਾ ਪਿਆ ਜਾਂ ਫੋਰਟੀ ਜਾਣਾ ਪਿਆ, ਉਹ ਪਟਿਆਲੇ ਦੇ ਵਿੱਚ ਜਿਹੜੀ ਇਕੁਪਮੈਂਟ ਆ ਉਹ ਵਰਲਡ ਕਲਾਸ ਹੈ, ਜਿਹੜੀ ਬਿਲਡਿੰਗ ਆ ਉਹ ਵਰਲਡ ਕਲਾਸ ਹੈ, ਪਰ ਉੱਥੇ ਡਾਕਟਰ ਹੈ ਨਹੀਂ ਗੇ। ਡਾਕਟਰ ਸਿਰਫ 3 ਹੈ ਉਹਦੇ ਵਿੱਚ 40 ਡਾਕਟਰਾਂ ਦੇ ਵਿੱਚੋਂ, ਉੱਥੇ ਪੈਰਾਮੈਡੀਕਲ ਸਪੋਰਟਿੰਗ ਸਟਾਫ ਨਹੀਂ ਹੈ। ਇਹ ਕੰਮ ਕਰ ਦੇਣਾ ਚਾਹੀਦਾ ਸੀ ਜਿਸ ਤਰ੍ਹਾਂ ਇਹਨਾਂ ਨੇ ਸਪੋਰਟਿੰਗ ਲਈ ਕਿਹਾ, ਇਹਨਾਂ ਨੂੰ ਚਾਹੀਦਾ ਕਿ ਆਪਣੀ ਗਵਰਨਮੈਂਟ ਨੂੰਸਾਡੀਆਂ ਬਲੱਡ ਪ੍ਰੈਸ਼ਰ, ਸ਼ੂਗਰ, ਜਿਹੜੀਆਂ ਦੂਜੀਆਂ ਕੋਮੋਰਬਿਡਿਟੀਜ਼, ਪੇਸ਼ੈਂਟਸ ਬਹੁਤ ਲੇਟ ਆਉਂਦੇ ਆ, ਔਰ ਜਦੋਂ ਆਉਂਦੇ ਆ ਤਾਂ ਉਹਦੇ ਵਿੱਚ ਇਸ ਕਰਕੇ ਉਹਦਾ ਜਿਹੜਾ ਕੇਸ ਫੈਟੈਲਿਟੀ ਰੇਟ ਜ਼ਿਆਦਾ ਹੁੰਦਾ। ਜੇ ਆਪਾਂ ਇਹ ਸਾਰੀਆਂ ਗੱਲਾਂ ਨੂੰ ਇੱਕ ਸੰਜੀਦਗੀ ਨਾਲ ਆਪਾਂ ਵਿਚਾਰਾਂਗੇ, ਉਹਦੇ ਬਾਰੇ ਕੰਮ ਕਰਾਂਗੇ, ਤਾਂ ਆਪਾਂ ਪੰਜਾਬ ਨੂੰ ਸਭ ਤੋਂ ਐਡਵਾਂਸ ਸਟੇਟ ਕਿਸੇ ਵੇਲੇ ਹੁੰਦਾ ਸੀ। ਠੀਕ ਠੀਕ ਹੈ ਸਰ, ਡਬਲਯੂ ਤੁਹਾਡੀ ਆਵਾਜ਼ ਕੱਟ ਰਹੀ ਹੈ, ਮੈਂ ਤੁਹਾਡੇ ਤੋਂ ਇੱਕ ਸਵਾਲ ਹੋਰ ਵੀ ਲੈਣਾ ਸੀ ਵੈਸੇ। ਸੁਦੇਵ ਸਿੰਘ ਰੋਪੜ, ਧਾਰਨੀ ਸਾਹਿਬ ਨੇ ਜਿਹੜਾ ਸਵਾਲ ਚੁੱਕਿਆ, ਉਹਨਾਂ ਸਵਾਲਾਂ ਦੇ ਵਿਚਾਲੇ ਡਾਕਟਰ ਬਲਵੀਰ ਨੇ ਬਹੁਤ ਸਾਰੇ ਜਵਾਬ ਦੇ ਦਿੱਤੇ ਆ, ਪਰ ਇੱਕ ਸਵਾਲ ਜਿਹੜਾ ਉਹਨਾਂ ਨੇ ਰੱਖਿਆ, ਉਹਦਾ ਉਹ ਜਵਾਬ ਉਹ ਦੇਣ ਨੂੰ ਤਿਆਰ ਨਹੀਂ ਬੈਠੇਗੇ, ਉਹ ਤੁਹਾਡੇ 'ਤੇ ਪਾ ਰਿਹਾ ਕਿ ਇੱਕ ਬੰਦੇ ਦੀ 5 ਵਾਰ ਰਿਪੋਰਟ ਆ ਜਿਹੜੀ ਔਨਲਾਈਨ ਮਿਲਦੀ ਪਈ ਹੈ, ਉਹ ਕਿਹੜਾ ਬੰਦਾ, ਧਾਰਨੀ ਸਾਹਿਬ ਕਿਹੜੇ ਹੋਸਪਿਟਲ ਦੀ ਗੱਲ ਕਰਦੇ ਪਏ ਆ? ਸਰ ਜੇ ਤੁਸੀਂ ਇਹਨਾਂ ਨੂੰ ਪਰਸਨਲੀ ਪੁੱਛ ਸਕਦੇ ਹੋ ਤਾਂ ਪੁੱਛ ਲਓ ਸਰ, ਇਹ ਬਹੁਤ ਬਹੁਤ ਵੱਡਾ ਸਵਾਲ ਖੜਾ ਕਰਤਾ ਇਹਨਾਂ ਡਿਬੇਟ ਦੇ ਵਿੱਚ। ਉਹ ਤਾਂ ਦੇਖੋ ਗੱਲ ਇਹ ਹੈ ਜੀ, ਕੋਈ ਵੱਡਾ ਸਵਾਲ ਨਹੀਂ ਹੈ। ਦੇਖੋ ਆਦਤ ਹੈ ਅਕਾਲੀ ਦਲ ਨੂੰ ਚੁਟਕਲੇ ਛੱਡਣ ਦੀ, ਚੁਟਕਲਾ ਉਹ ਛੱਡ ਕੇ ਤੁਰ ਗਏ, ਜਾਂ ਤਾਂ ਉਹ ਇੱਥੇ ਸਬੂਤ ਰੱਖਣ ਜਾਂ ਮੈਂ ਗੱਲ ਨਾ ਕਰਨ, ਆਪਦੇ ਦੋਸਤ ਨੂੰ ਵੀ ਬਚਾਉਣਾ ਹੈ, ਮੈਂ ਗੱਲ ਵੀ ਕਰਨੀ ਹੈ, ਮੈਂ ਕ੍ਰਿਟੀਸਾਈਜ਼ ਵੀ ਕਰਨਾ ਹੈ। ਇਹ ਗੱਲਾਂ ਥੋੜੀ ਹੁੰਦੀਆਂ, ਦੋ ਦੋ ਗੱਲਾਂ ਥੋੜੀ ਚੱਲਣਗੇ, ਡਬਲ ਮਿਆਰ ਨਹੀਂ ਚੱਲਣੇ। ਤੁਸੀਂ ਜੇ ਕ੍ਰਿਟੀਸਾਈਜ਼ ਕਰਨਾ ਤਾਂ ਉਹਦੇ ਬਤਾਓ, ਸਬੂਤ ਰੱਖੋ। ਮੈਂ ਸਬੂਤ ਮੈਂ ਰੱਖਣੇ ਨਹੀਂ ਵੀ ਮੈਂ ਚੋਰ ਨੂੰ ਮੈਂ ਜਾਣਦਾ, ਪਰ ਮੈਂ ਚੋਰ ਦੇ ਖਿਲਾਫ਼ ਗਵਾਹੀ ਨਹੀਂ ਦੇਣੀ, ਤਾਂ ਉਹ ਕੰਮ ਕਰਦੇ ਨੇ। ਇਸ ਕਰਕੇ ਜੇ ਕੋਈ ਇਹ ਜਾਂ ਤਾਂ ਫਿਰ ਰਿਸ਼ਤੇਦਾਰੀ ਛੱਡਣ, ਹੁਣ ਜੇ ਕਿਸੇ ਨੂੰ ਹੁੰਦਾ ਲੈਟ ਹਿਮ ਫੇਸ ਦਾ ਲਾਓ। ਪਰ ਪਤਾ ਕੀ ਹੈਗਾ, ਇਹ ਦੋ ਗੱਲ ਦੋ ਮਿਆਰ ਨਹੀਂ ਚੱਲਣੇ। ਦੂਜੀ ਗੱਲ ਜਿਹੜੀ ਇਹ ਗੱਲ ਕਹਿੰਦੇ ਡਰਾਮਾ, ਕਾਂਗਰਸ ਦਾ ਡਰਾਮਾ, ਕਾਂਗਰਸ ਦਾ ਡਰਾਮਾ, ਇਹ ਇਹਨਾਂ ਨੂੰ ਕਾਂਗਰਸ ਫੋਬੀਆ ਹੈ ਅਕਾਲੀ ਦਲ ਨੂੰ, ਕਿਉਂਕਿ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਮੈਂ ਵੀ ਡਾਕਟਰ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ, ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਛੇਤੀ ਤੋਂ ਛੇਤੀ ਸਿਹਤ ਯਾਬ ਹੋਣ ਅਤੇ ਆਪਣੀ ਪੋਲੀਟੀਕਲ ਐਕਟੀਵਿਟੀ ਸ਼ੁਰੂ ਕਰਨ। ਪਰ ਜੇ ਇਹਨਾਂ ਨੂੰ ਕਰੋਨਾ ਤੋਂ ਡਰ ਹੀ ਨਹੀਂ, ਫਿਰ ਇਹਨਾਂ ਨੇ ਕੱਲ੍ਹ ਨੂੰ ਰੈਲੀਆਂ ਕੈਂਸਲ ਕਰਤੀਆਂ, ਇਹਨਾਂ ਨੂੰ ਕੀ ਲੋੜ ਪੈ ਗਈ ਰੈਲੀਆਂ ਕੈਂਸਲ ਦੀ, ਕਰੀ ਜਾਂਦੇ। ਜੇ ਡਾਕਟਰ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਸੀ, ਐਡੀ ਵੱਡੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਹੋਰ ਕਰ ਲੈਂਦੀ। ਇਸ ਕਰਕੇ ਆਪਦੇ ਪ੍ਰੋਗਰਾਮ ਕਿਉਂ ਇਹਨਾਂ ਨੇ ਸਾਰੇ ਮਨਸੂਖ ਕਰਤੇ? ਇਸ ਕਰਕੇ ਇਹ ਗੱਲਾਂ ਜਿਹੜੀਆਂ ਮੇਰੇ ਖਿਆਲ ਦੇ ਵਿੱਚ ਇਹੋ ਜਿਹੇ ਮਾਹੌਲ ਦੇ ਵਿੱਚ ਬਣਦੀਆਂ ਨਹੀਂ। ਗੱਲ ਬਿਲਕੁਲ ਉਹ ਚਾਹੀਦੀ ਹੈ ਜਿਹੜੀ ਦਾ ਬਿਲਕੁਲ ਠੀਕ ਹੋਵੇ। ਮੈਂ ਇੱਕ ਗੱਲ ਦੇ ਵਿੱਚ ਬਿਲਕੁਲ ਹਾਂ ਵੀ ਜੇ ਪ੍ਰਾਇਮਰੀ ਲੈਵਲ ਦੇ ਉੱਤੇ ਬਿਲਕੁਲ ਸਾਨੂੰ ਹੋਰ ਫੋਕਸ ਕਰਨ ਦੀ ਲੋੜ ਹੈ, ਸਾਡਾ ਜਿਹੜਾ ਡੈਥ ਰੇਟ ਹੈ ਇਸ ਵੇਲੇ, ਡਾਕਟਰ ਸਾਹਿਬ ਦੀ ਗੱਲ ਨਾਲ ਮੈਂ ਫਿਰ ਸਹਿਮਤ ਹਾਂ ਵੀ ਪਿੰਡਾਂ ਦੇ ਵਿੱਚ ਜ਼ਿਆਦਾ ਔਰ ਸਾਨੂੰ ਫੋਕਸ ਕਰਨ ਦੀ ਲੋੜ ਹੈ, ਪਰ ਉਹਦੇ ਵਿੱਚ ਟੋਟਲੀ ਸਰਕਾਰਾਂ ਦੇ ਕਸੂਰ ਨਹੀਂ ਹੁੰਦੇ। ਪਰ ਮੈਂ ਇੱਕ ਗੱਲ ਹੋਰ ਇੱਕ ਸਵਾਲ ਛੱਡ ਕੇ ਜਾਊਂਗਾ ਸਾਡੇ ਧਾਰਨੀ ਸਾਹਿਬ ਵਾਸਤੇ। ਜਦੋਂ ਧਾਰਨੀ ਸਾਹਿਬ ਨੂੰ ਸਰਕਾਰ ਛੱਡ ਕੇ ਗਏ ਸੀ ਨਾ, ਇਹ ਤਾਂ ਡਾਕਟਰਸ ਨੂੰ ਵੀ 14,500 ਤਨਖਾਹ ਤੇ ਛੱਡ ਕੇ ਗਏ ਸੀ। ਅਸੀਂ ਜੇ ਤਰੱਕੀ ਕਰਦੇ ਹਾਂ ਪੂਰੀ ਤਨਖਾਹ ਦੇ ਕੀਤੇ ਆ ਔਰ ਉਹਨਾਂ ਦੀ ਵੀ ਪੂਰੀ ਤਨਖਾਹ ਕੀਤੀ ਹੈ। ਧਾਰਨੀ ਸਾਹਿਬ, ਤੁਸੀਂ ਕਾਂਗਰਸ ਸਰਕਾਰ ਦੇ ਕੰਮਾਂ ਨੂੰ ਡਰਾਮਾ ਕੋ ਦੱਸਦੇ ਆ ਸਰ? ਮੈਂ ਨਹੀਂ ਦੱਸਦਾ ਹੈਗਾ, ਸਾਰੀ ਦੁਨੀਆ ਦੱਸ ਰਹੀ ਹੈਗੀ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇੱਕ ਜਵਾਕ ਹੈ ਜਿਹੜਾ 33% ਵਾਲਾ ਪਾਸ ਹੋ ਜਾਂਦਾ, ਇਹ 85% ਕੰਮ ਕਰੀ ਫਿਰਦੇ ਹੈਗੇ ਆ, ਫਿਰ ਲੋਕਾਂ ਨੂੰ ਬੈਠ ਕੇ ਜਿਹੜਾ ਹੈਗਾ ਸਫਾਈਆਂ ਕਿਉਂ ਦੇ ਰਹੇ ਆ? ਨੰਬਰ ਇੱਕ, ਨੰਬਰ ਦੋ ਤੇ ਜੇ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਜਿਹੜੀ ਖਾਧੀ ਸੀ ਖਾਧੀ ਸੀ, ਹਰ ਚੈਨਲ ਦੇ ਉੱਤੇ ਚੱਲ ਰਹੀ ਹੈਗੀ ਆ, ਉਹਦੀ ਸਫਾਈ ਕਿਉਂ ਦੇ ਰਹੇ ਹੈਗੇ ਆ ਹਰ ਚੈਨਲ ਦੇ ਉੱਤੇ ਬੈਠ ਕੇ? ਮੇਰਾ ਕਹਿਣ ਤੋਂ ਭਾਵ ਇਹ ਹੈਗਾ, ਤੁਸੀਂ ਦੱਸੋ ਵੀ ਕਿਹੜੇ ਕੰਟਰੀ ਨੂੰ ਜਹਾਜ਼ ਨਹੀਂ ਚੱਲਦੇ ਹੈਗੇ, ਕਿਹੜੇ ਕੰਟਰੀ ਦੇ ਵਿੱਚ? ਮੈਨੂੰ ਇਹ ਦੱਸੋ ਮੋਦੀ ਸਾਹਿਬ ਨੇ ਕਿੰਨੀਆਂ ਰੈਲੀਆਂ ਹੁਣ ਤੱਕ ਬੰਗਾਲ ਦੇ ਵਿੱਚ ਕਰ ਲਈਆਂ, ਅਸਾਮ ਦੇ ਵਿੱਚ ਕਰ ਲਈਆਂ? ਕਿਹੜਾ ਬੰਦਾ ਜਿਹੜਾ ਹੈਗਾ ਲੱਖਾਂ ਤੋਂ ਬੰਦਿਆਂ ਦਾ ਘੱਟ ਘੱਟ ਕਰਿਆ ਹੈਗਾ? ਕੱਲਾ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ ਕਿਉਂ ਸਿਆਸਤ ਕੀਤੀ ਜਾ ਰਹੀ ਹੈ? ਅੱਜ ਆਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਜਿਹੜਾ ਸਿੱਖਾਂ ਲਈ ਬਹੁਤ ਵੱਡਾ, ਕੀ ਇਹਨਾਂ ਨੇ ਹੁਣ ਤੱਕ ਇੱਕ ਸਟੇਟਮੈਂਟ ਦਿੱਤੀ ਆ ਵੀ ਹੋਲੀ ਵੀ ਬੰਦ ਉਸ ਦਿਨ? ਸਿਰਫ ਔਰ ਸਿਰਫ ਜਿਹੜਾ ਹੈਗਾ ਹੋਲਾ ਦੇ ਉੱਤੇ, ਹੋਲਾ ਮਹੱਲਾ ਦੇ ਉੱਤੇ ਜਿਹੜਾ ਹੈਗਾ ਕਿਉਂ ਸਿਆਸਤ ਹੋ ਰਹੀ ਹੈਗੀ ਆ? ਇਹ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ। ਰਹਿ ਗਈ ਗੱਲ ਦੂਸਰੀ, ਜਿੱਥੋਂ ਤੱਕ ਦੇਖੋ ਸੁਖਦੇਵ ਸਿੰਘ ਜੀ ਉਹਦੀ ਇੰਨੀ ਉੱਚੀ ਔਰ ਇੰਨੀ ਲਾਊਡ ਬੋਲਣ ਦੀ ਕੋਸ਼ਿਸ਼ ਕਰਦੇ ਹੈਗੇ ਆ ਜਿਵੇਂ ਮੇਰੇ ਨਾਲ ਲੜਨ ਆਏ ਹੁੰਦੇ ਆ। ਮੈਂ ਇੱਕੋ ਗੱਲ ਕਰਦਾ ਹੈਗਾ ਕਿ ਪਿਛਲੇ ਟਾਈਮ ਦੇ ਵਿੱਚ ਵੀ 12,000 ਕਰੋੜ ਰੁਪਇਆ ਕਰੋਨਾ ਵਾਸਤੇ ਪੰਜਾਬ ਗੌਰਮੈਂਟ ਨੇ
लोन लिया। लोन लेने तो बाद मैं क्वेश्चन करता है कि उस 12000 करोड़ रुपये दे विचों गरीब आदमी नूं की मिलिया। चलो ठीक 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 है दारे साहब, एक सेकंड जी, एक सेकंड। एक चैनल दे उत्ते कहा गया कि असीं जी इन्ने वेंटीलेटर मंगा ले, फलाना कर लिया, टिमका कर लिया। मैनू गरीब नूं वेंटीलेटर रख की ओ हैगा, ओनू कदे किसे गरीब नूं वेंटीलेटर मिलिया? पहले ही कह दिंदे आ वेंटीलेटर खत्म है जी। ठीक है, चलो मैं वापस आऊँगा। सर धारनी साहब, तुम बड़े गंभीर इल्जाम लगा रहे हो, पर इस सब के विचाले सवाल ये भी उठते पे है कि पंजाब दे विच इहो जिहा सिहत सहूलत हैगी जिंदे नाल गरीब तो लैके अमीर तक है वह इलाज करवा सके? ये सवाल भी उठना शुरू हो गया। कोरोना के सियासी कलेश क्यों, पर सियासी कलेश के पिछे असल जड़ियाँ वजह है, असल इशूस है, सानू भी समझने पैणगे। वापस आ रहे बड़ा सवाल इको पुछे, कोरोना विरुद्ध मैडिकल साइंस की लड़ाई में सियासी वायरस की एंट्री क्यों है? ये बहुत संजीदगी वाला विषय है। डॉक्टर साहब ने सही गल कही थी कि इसको मजाक में या हल्के में नहीं लेना चाहिए। सानू सदेश रोपड़ धारनी साहब वार बार तुहानू सवाल कर रहे हैं 12000 करोड़ वाला, सरों का जवाब देना चाहते हो? बिल्कुल देना चाहना जी। पहली गल तो धारनी साहब नूं मैं एक गल कहनी चाहुंदा, और इन्हां नूं जे ओह लगदा मैं इहनां तों माफ़ी चाहुंदा, मैं उच्ची नहीं बोलदा, मैं अद्धी उम्र आप दी ना जी बिना स्पीकर तो बिना माइक तो बोलते बोलते रैलियां च लंघाती, उस करके उच्ची बोलण की आदत पई हुई है। दूजी गल, जिथे मैं नौकरी करता सी मेरी आवाज बहुत उच्ची सी, फोन ते असीं कहना हुंदा ओ बाल बंद कर दे, इधरों हो जा उधरों हो जा, उच्ची उच्ची बोल के सानू दसना पैंदा सी, इस करके उहनूं उस तरीके नाल ना लैण। ठीक है जी, क्योंकि मैं वकील नहीं सीगा, मैं तां इक टेक्निकल बंदा सी, उत्थे सानू बाहर जिथे कंप्रेशरां दी बहुत वड्डी आवाज हुंदी। हां जी, कोई नहीं कोई नहीं, चलो छड्डो आपां आपां निजी गल, निजी गल मैं गल, जिथे तक 12000 दा पता नहीं इहनां नूं कित्थों सुपना आ गया। सारा कोविड वास्ते 120 करोड़ रुपया मिलिया सी, ओह वी जिहड़ा ओह जिहड़ा फंड मिल के NDRF किहड़ा फंड हुंदा ओहदे विच ओह होए आ। 12000 कित्थों आ गया, ਕਿਹਨੇ ਆ ਗਿਆ ਔਰ ਕਿੱਥੋਂ ਇਹ ਲਿਆ, ਮੇਰੀ ਤਾਂ ਇਹ ਸਮਝ ਤੋਂ ਬਾਹਰ ਹੈ। ਕਿਉਂਕਿ ਮੈਂ ਨਹੀਂ, ਮੈਨੂੰ ਗੱਲ ਵੀ ਲੀਡ ਕਰ ਲੈਣ ਦੋ। ਲੋਨ ਦਾ ਇਹਨਾਂ ਨੂੰ ਤਾਂ ਚੇਤਾ ਆਉਂਦਾ ਕਿਉਂਕਿ ਇਹਨਾਂ ਦੇ ਪ੍ਰਧਾਨ ਸਾਹਿਬ ਕਹਿੰਦੇ ਹੁੰਦੇ ਸੀ ਸਰਕਾਰਾਂ ਤਾਂ ਲੋਨਾਂ ਨਾਲ ਹੀ ਚੱਲਦੀਆਂ, ਸਰਕਾਰ ਤਾਂ ਲੋਨ ਲੈ ਕੇ ਹੀ ਚੱਲਦੀਆਂ, ਪਰ ਅਸੀਂ ਉਹ ਲੋਨ ਕੋਈ 12000 ਦਾ ਇਦਾਂ ਦਾ ਕੋਵਿਡ ਵਾਸਤੇ ਨਹੀਂ ਲਿਆ। ਇਸ ਕਰਕੇ ਜਾਂ ਧਾਰਨੀ ਸਾਹਿਬ ਕਲੈਰੀਫਾਈ ਕਰ ਦੇਣ ਵੀ ਕਿਹੜਾ ਲਿਆ, ਅਸੀਂ ਫਿਰ ਉਹਦਾ ਜਵਾਬ ਦੇ ਦਾਂਗੇ। ਠੀਕ ਠੀਕ, ਧਾਰਨੀ ਸਾਹਿਬ ਹੈ ਤੁਹਾਡੇ ਕੋਲ ਜਵਾਬ? ਸਰ ਬਿਲਕੁਲ ਹੈਗਾ ਜੀ, ਜਿਸ ਦਿਨ ਕੈਕ ਦੀ ਰਿਪੋਰਟ ਇਹਨਾਂ ਦੇ ਖਿਲਾਫ ਕਰਜ਼ਿਆਂ ਦੇ ਬਾਰੇ ਚ ਛਪੀ ਹੈਗੀ ਆ, ਉਸ ਦਿਨ ਉਸ ਇੰਗਲਿਸ਼ ਟ੍ਰਿਬਿਊਨ ਨੇ ਉਹ ਜਿਹੜੀ ਹੈਗੀ ਆ ਸਾਰੀ ਨਸ਼ਰ ਕੀਤੀ ਹੈ। ਮੈਨੂੰ ਟਾਈਮ ਦੇ ਦਿਓ, ਮੈਂ ਹੁਣੇ ਕੱਢ ਕੇ ਜਿਹੜਾ ਹੈਗਾ ਮੈਨੂੰ ਤੋੜਨ ਲਈ ਟਾਈਮ ਲੱਗੂਗਾ, ਮੈਂ ਸਾਹਮਣੇ ਕਰ ਦੂੰਗਾ। ਠੀਕ ਹੈ ਸਰ, ਬ੍ਰੇਕ ਚ ਕੱਢ ਲਿਓ ਸਰ, ਰੱਖ ਦਿਓ ਇਹਨਾਂ ਨੂੰ ਭੇਜ ਦਿਓ। ਡਾਕਟਰ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ, ਛੋਟਾ ਜਿਹਾ ਜਵਾਬ ਚਾਹੀਦਾ ਤੁਹਾਡੇ ਤੋਂ। ਪੰਜਾਬ ਦੇ ਵਿੱਚ ਕਿਸੇ ਵੀ ਹਸਪੀਟਲ ਵਿੱਚ ਇਹੋ ਜਿਹੀਆਂ ਫੈਸਿਲਿਟੀਜ਼ ਨਹੀਂ ਹੈਗੀਆਂ ਜਿੱਥੇ ਕਿ ਹਰ ਬੰਦੇ ਨੂੰ ਟ੍ਰੀਟ ਕੀਤਾ ਜਾ ਸਕੇ? ਕਿਉਂਕਿ ਵਾਰ ਵਾਰ ਸਵਾਲ ਇਹ ਵੀ ਚੁੱਕੇ ਜਾ ਰਹੇ ਆ, ਤੁਹਾਡੇ ਸਿਆਸੀ ਲੋਕ ਇਹ ਸਵਾਲ ਚੁੱਕਦੇ ਆ ਕਿ ਪੰਜਾਬ ਵਿੱਚ ਇਹੋ ਜਿਹੇ ਹਸਪਤਾਲ ਹੀ ਨਹੀਂ ਹੈਗੇ ਕਿ ਜਿਹੜੇ ਵੱਡੇ ਵੱਡੇ ਲੀਡਰ ਇੱਥੇ ਇਲਾਜ ਕਰਾ ਸਕਣ। ਸੁਖਬੀਰ ਸਿੰਘ ਬਾਦਲ ਦੇ ਉੱਥੇ ਮੈਡੀਸਿਟੀ ਜਾਣ 'ਤੇ ਸਵਾਲ ਚੁੱਕਦੇ ਪਏ ਆ ਸਾਰੇ ਲੋਕ, ਕਿਉਂ ਚੁੱਕਦੇ ਪਏ ਆ? ਦੇਖੋ, ਸਵਾਲ ਕੁਛ ਵਾਜਬ ਵੀ ਹੈ ਇਹਦੇ ਵਿੱਚ। ਪਿਛਲੇ 19 ਸਾਲ ਦੇ ਵਿੱਚ 10 ਸਾਲ ਅਕਾਲੀਆਂ ਦੀ ਸਰਕਾਰ ਰਹੀ ਔਰ 9 ਸਾਲ ਕਾਂਗਰਸ ਦੀ ਆ, ਸੋ ਦੋਨੋਂ ਪਾਰਟੀਆਂ ਡਾਇਰੈਕਟਲੀ ਲੋਕਾਂ ਨੂੰ ਜਿਹੜੇ ਸਿੱਧੇ ਤੌਰ 'ਤੇ ਲੋਕਾਂ ਨੂੰ ਜਵਾਬ ਦੇ ਆ। ਪੰਜਾਬ ਦੇ ਵਿੱਚ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਜਿਹੜਾ ਰਜਿੰਦਰਾ ਹੋਸਪਿਟਲ ਜਿਹਦੇ ਵਿੱਚ ਜਿੱਥੇ ਮੈਂ ਵੀ ਐਜ਼ ਏ ਪ੍ਰੋਫੈਸਰ ਸਰਵ ਕੀਤਾ, ਉੱਥੇ ਕਿਸੇ ਵੇਲੇ ਰਾਜਸਥਾਨ ਤੋਂ, ਜੰਮੂ ਕਸ਼ਮੀਰ ਤੋਂ, ਮਤਲਬ ਹਿਮਾਚਲ ਤੋਂ, ਦੂਰੋਂ ਦੂਰੋਂ ਲੋਕ, ਯੂਪੀ ਤੋਂ ਲੋਕ ਇਲਾਜ ਕਰਾਉਣ ਆਉਂਦੇ ਸੀ। ਅਤੇ ਅੱਜ ਮਤਲਬ ਹਾਲਤ ਇਹ ਆ, ਜਿਸ ਤਰ੍ਹਾਂ ਮੈਂ ਦੱਸਿਆ ਵੀ ਸੁਪਰ ਸਪੈਸ਼ਲਿਟੀ ਜਿਹੜਾ ਇਹਨਾਂ ਨੇ ਵਿੰਗ ਬਣਾਇਆ, ਮੈਂ ਫਿਰ ਦੁਬਾਰਾ ਕਹਿ ਰਿਹਾ ਵੀ ਉਹਦੇ ਵਿੱਚ ਇਕੁਪਮੈਂਟ ਵਰਲਡ ਕਲਾਸ ਹੈ, ਉਹਦੀ ਬਿਲਡਿੰਗ ਵਰਲਡ ਕਲਾਸ ਹੈ, ਪਰ ਡਾਕਟਰ ਇਹਨਾਂ ਨੇ ਰੱਖੇ ਨਹੀਂ। ਇਹ December 2019 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਦਾ ਉਦਘਾਟਨ ਕਰਕੇ, ਉਹਨਾਂ ਨੇ ਉਦਘਾਟਨ ਕਿਸ ਚੀਜ਼ ਦਾ ਕੀਤਾ, ਕਿ ਬਿਲਡਿੰਗ ਦਾ ਉਦਘਾਟਨ ਕੀਤਾ ਜਾਂ ਇਕੁਇਪਮੈਂਟ ਦਾ? ਡਾਕਟਰ ਬਲਵੀਰ ਸਿੰਘ ਜੀ, ਤੁਸੀਂ ਸਿੱਧੇ ਸ਼ਬਦਾਂ ਵਿੱਚ ਇਹ ਦੱਸੋ ਨਾ, ਇਕੁਇਪਮੈਂਟ ਨਹੀਂ ਹੈਗੇ ਜਾਂ ਸਪੈਸ਼ਲਿਸਟ ਡਾਕਟਰ ਨਹੀਂ ਹੈਗੇ? ਡਾਕਟਰ ਨਹੀਂ ਹੈ ਔਰ ਸਪੋਰਟਿੰਗ ਪੈਰਾਮੈਡੀਕਲ ਸਟਾਫ ਨਹੀਂ ਹੈ, ਦੋ ਚੀਜ਼ਾਂ ਨਹੀਂ ਹੈ। ਇਸ ਕਰਕੇ ਇੱਥੋਂ ਸ਼ਿਫਟ ਕਰਨਾ ਪੈਂਦਾ। ਇਸ ਕਰਕੇ ਦੇਖੋ, ਜਿਹੜੀ ਵੀ ਸਰਕਾਰ ਹੈ ਉਹ ਜਿਸ ਤਰ੍ਹਾਂ ਫਰੀਦਕੋਟ ਦੇ ਵਾਈਸ ਚਾਂਸਲਰ ਦਾ ਵੀ ਹੋਇਆ ਸੀਗਾ ਵੀ ਜਿਹੜੀ ਮੈਡੀਕਲ ਯੂਨੀਵਰਸਿਟੀ ਉਹ ਚਲਾ ਰਿਹਾ ਉਹਨੂੰ ਇਹੋ ਜਿਹੀ ਕਰਾਉਣੀ ਚਾਹੀਦੀ ਹੈ ਕਿ ਆਪਣਾ ਇਲਾਜ ਉੱਥੇ ਕਰਾ ਸਕੇ, ਇਹਨਾਂ ਦਾ ਆਪਣਾ ਫੇਥ ਹੀ ਕੋਈ ਨਹੀਂ ਹੈ। ਔਰ ਦੂਜੀ ਗੱਲ ਮੈਂ ਰੋਪੜ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਤੁਹਾਡਾ ਜਿਹੜਾ ਐਡਵਾਈਜ਼ਰ ਹੈ, ਜਿਹੜਾ ਕਿ ਕੈਬਨਿਟ ਰੈਂਕ ਹੈ, ਉਹ ਦਿੱਲੀ ਰਹਿੰਦੇ ਆ, ਉਹ ਹੈਲੀਕਾਪਟਰ 'ਤੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਪਿੰਡਾਂ 'ਚ ਕੀ ਹੋ ਰਿਹਾ, ਮਤਲਬ ਉਹਨਾਂ ਨੂੰ ਪਿਛਲੇ 15 ਸਾਲ ਤੋਂ ਉਹੀ ਐਡਵਾਈਜ਼ਰ ਹੈ, ਅਕਾਲੀਆਂ ਦੇ ਵੀ ਐਡਵਾਈਜ਼ਰ ਸੀ, ਇਹਨਾਂ ਦੇ ਵੀ ਐਡਵਾਈਜ਼ਰ। ਚਲੋ ਡਾਕਟਰ ਬਲਵੀਰ ਸਿੰਘ, ਠੀਕ ਹੈ ਸਰ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਪ੍ਰਸਮਜੀਤ ਸਿੰਘ, ਮੈਂ ਪਹਿਲੇ ਇਸ ਤੋਂ ਪਿਛਲੇ ਸੈਗਮੈਂਟ ਵਿੱਚ ਤੁਹਾਡੇ ਕੋਲ ਨਹੀਂ ਆ ਸਕਿਆ ਸੀਗਾ ਸਰ। ਇਹ ਸਾਰਾ ਮਸਲਾ ਜਿਹੜਾ ਕੋਵਿਡ ਵਾਲਾ,
सर उसनों मैडिकल साइंस जरिए असं समझ की कोशिश करते हैं तो पोलिटिकल साइंस है जी वो पाबंदियां लाने ते उतारू हो जाती है, उस तो बाद मैडिकल साइंस से पूछती है कि इस दिन पाबंदियों का कोई असर नहीं होने वाला गा, पर पोलिटिकल साइंस के फैसलों के अगर सर बोलने वाला कोई नहीं गा। प्रसमजीत सिंह देखो बड़ा अजीब जी गल, मैं ते देखो पिछले इलेक्शन होके हटिया एक उस दे विच भी ये कोविड नहीं सी, फिर उस तो बाद कोविड हो गया हूँ क्योंकि पंजा स्टेटा दे विच कोई कोविड नहीं है। मैं हम पश्चिम बंगाल च खुद जाके आया, बड़ी हैरानी की गल है कि कलकत्ते शहर दे विच जिहड़ी कि कैपीटल है एडा पॉपुलर सिटी हैगा, आम सड़कां दे उत्ते तुहानूं 90% बंदे नॉर्मली चलते किसी ने मास्क नहीं पाया होया, की गल उत्थे कोविड है नहीं, उत्थे रैलियां बड़ियां बड़ियां हो रहियां, धड़ाधड़ सारा कुछ हो रहा, पढ़े लिखे लोग थोड़े जे 5% जिहड़े आ जां जिहड़े वो जरूर उन्होंने मास्क वूस माड़ा मोटा ध्यान रखते वह भी जो गैदरिंग हो, अदरवाइज कोई नहीं ध्यान रखता। कहण दा मेरा भाव इन्ना ही हैगा कि करोना का दो चीज़ों अलग करके देखना चाहिए, इसनों पोलिटिकल वैपन के तौर पर लोग जेडे पहले ही डरे तो मरे पे, इकोनमी की घाण हो गया, बेरोजगारी बढ़ गई, महंगाई बढ़ गई, पेट्रोल डीजल सारा कुछ चढ़ाइया तू कर गया, उस हालात के तुसी उल्टा उदा होर दबा उन्हों सहारा देने की जगह, साढ़े देखो याद है तुम्हें कि जो तो करोना होया कि 20 लाख करोड़ रुपये का पुराना बजट ही है, साड़ी फाइनेंस मिनिस्टर पढ़ के सीतारमन चले गई सी, वह कितने गया 20 लाख करोड़ रुपया, बी लोगों को कितने दिता, कितने देश के तरक्की चलाया, यानी झूठ फरेब सारा चली जाता। एक नवा लीवर इन्हों को आ गया करोना का, करोना हैंडल करना चाहिए, मास्क बनो रखो स्कूल कॉलेज। मैं मैनू इन्ना दुख की गल आ कि मैनू लगता कि बीजेपी ने इन्ना ज्यादा सूट किया करोना की मा जी है, उसका कारण मैं दूजा दसदा, इन्हें सारिया यूनिवर्सिटियां कॉलेज तबाह करते हैं इस वेले के पी सिंह जी पंजाब यूनिवर्सिटी च वो बांदर भी नहीं रहे बंदे तो उत्थे की रहने हैं, वो उत्थे होंदे सी बथेरे उदो जो रोटी पानी बंदे खा के उन्होंने विचार पाते सीगे, सारिया यूनिवर्सिटियां बंद कीतियां पईयां, जानी जानी उन्होंने एवं कि हूँ आप इन्हों 5000 साल पिछे नू देश नू लैके जाना, तो फिर इतने जय श्री राम होना, तो फिर इतने साडा क्लासीकल जिहड़ा राम राज्य पता नहीं इन्हां दे मन च किहो जिहा राम राज्य वह होना, इस पासे नू देश नू संस्थानां नू सारे पासे नू धक्किया जा रहा। करोना का जो असल मानिया च जिहड़ा इलाज होना चाहिए ज असल मानिया च उहदा उपाय होना चाहिए, ना तो वह हस्पतालां च जिवें डॉक्टर साहब दस रहे आ ते ना वो लोगों दी इंस्ट्रक्शन दे विच हैगियां। तुसीं मैनूं एक गल दसो, इत्थे शुरू होया जी 9 तो 5 जी, फिर आ गया चीफ मिनिस्टर साहब का बयान, पहला आया 11 तो 5 जी, फिर आ गया जी 9 तो 5 जी, फिर जी 8 तो 5, केड़ा डॉक्टर इन्हां नूं दसदा भी इन्ने तो इन्ना कर लो इन्ने तो इन्ना कर लो, जिहदा जितना मूँह लगता उंजी तक्की तुरे जांदे, ते लोगों का नक् च दम किया पिया, इसका कोई ना कोई उपाय संजीदा ढंग होना चाहिए, साइंटिफिक बेस से होना चाहिए, राजनीति नहीं करनी। डॉक्टर बलवीर सिंह ये जो रात वाला करफ्यू है 9 तो 5 वाला, सर वो मैडिकल साइंस ने दसिया? प्रसमजीत सिंह का सवाल है। ना तो लोगों का काम बंद कराना चाहिए, ना रैलियां करानी बंद करनिया चाहिए, जिवें आपां नूं पता ही हैगा वी जिहड़ा अपना फार्मर्स का प्रोटेस्ट है 6 महीने तो चल रहा, हर पिंड दे विचों हर हफ्ते बंदे उत्थे रिप्लेस हुंदे आ, सो इन्ना ज्यादा इनफ्लैक्स हैगा शहरां दे, जिन्नियां भी अपनियां ट्रेड यूनियन आ सारे वह भी जांदे आ, मैं भी उत्थे हर हफ्ते जाना, मैं लोगों को परसुएड भी करदा, लेकिन ये हल नहीं है इहदा, एक बिल्कुल जिहड़ा हैगा ये तो सिर्फ एक दिखाण वास्ते भी कैप्टन साहब हुण सख्त हो गए, हुण सरकार सख्त हो गई है, हुण आ करता, एक कागज सिर्फ सिर्फ तो सिर्फ लोगों को भंबल भूसे च पाउण वाली गल है। सिर्फ दो ही गल्लां इंपोर्टेंट है, एक तो जिहड़ा कोविड एप्रोप्रिएट बिहेवियर जिहदे विच तुसीं मास्क यूज करना जां सैनिटाइजर जां हत्थां नूं धोणा साबण दे नाल, दो बड़ियां सिंपल एक्टिविटी जिहड़ा बंदा करूगा वह 99% जा मतलब चांस है कि उन्होंने करोना नहीं होगा, तो यह काम जो पॉलिटिशियन खुद करेंगे तो लोग करन लग जाएंगे, जे सरकार मास्क पालेगी तो लोग मास्क पालेंगे, लोग सरकार नूं फॉलो करते हैं ना कि उल्टा नहीं होंदा, सो सरकार नूं चाहिए कि सरकार खुद मास्क पावे, सरकार खुद जिहड़ा कोविड एप्रोप्रिएट बिहेवियर करे, सरकार खुद जिहड़ी वैक्सीनेशन करावे तो लोग उन्हें फॉलो करते हैं, सो सरकार लॉकडाउन हल नहीं है। डॉक्टर बलवीर सिंह लॉकडाउन हल नहीं है, कोई हल नहीं है, लॉकडाउन का परपज की सी, लॉकडाउन का परपज यह सीगा कि साडे हस्पताल ठीक नहीं है, साडे कोले डॉक्टर नहीं है, साडे कोले वेंटीलेटर नहीं है, ओदे वास्ते एक ए सीगा भी इहनूं थोड़ी देर रोक के आ सारा काम कर लो, तैयारी कर लो अपनी, चलो ठीक है, क्योंकि साडा जिहड़ा हेल्थ इंफ्रास्ट्रक्चर इन्ना पुअर सीगा, लॉकडाउन कोई हल नहीं है, ठीक ठीक, सिर्फ तो सिर्फ तुसीं उहनूं डिले करन वास्ते जिहड़ी इनएविटेबल है
ਉਹ ਤੁਸੀਂ ਜੇ ਤੁਸੀਂ ਦੂਜੇ ਪਾਸੇ ਜਿਹੜੀ ਗੱਲ ਡਾਕਟਰ ਮਨਜੀਤ ਸਿੰਘ ਕਹਿ ਰਹੇ ਆ, ਜੇ ਤੁਸੀਂ ਕਿਸਾਨ ਦੇ ਹੱਥ ਵਿੱਚ ਡੈਥ ਵਾਰੰਟ ਫੜਾ ਦੋਗੇ ਤਾਂ ਉਹਦੇ ਕੋਲ ਚੋਇਸ ਹੀ ਆ ਵੀ ਉਹਨੇ ਕਰੋਨਾ ਨਾਲ ਮਰਨਾ, ਸ਼ਾਇਦ ਮਰੇ ਨਾ ਮਰੇ, ਤੇ ਦੂਜੇ ਪਾਸੇ ਤਾਂ ਉਹਨੇ ਮਰਨਾ ਹੀ ਮਰਨਾ, ਤਾਂ ਫਿਰ ਉਹ ਕਰੋਨਾ ਨਾਲ ਮਰਨਾ ਪਸੰਦ ਕਰੂਗਾ, ਕਿਉਂ ਕਿਉਂ ਪਰਵਾਹ ਕਰੂਗਾ ਜਦੋਂ ਦੂਜੇ ਹੱਥ ਵਿੱਚ ਉਹਦੇ ਤੁਸੀਂ ਡੈਥ ਸੈਂਟੈਂਸ ਫੜਾ ਦਿੱਤੇ? ਠੀਕ ਹੈ, ਇਸੇ ਤਰ੍ਹਾਂ ਤੁਸੀਂ ਪ੍ਰਾਈਸ ਦੇ ਹੱਥ ਵਿੱਚ ਡੈਥ ਵਾਰੰਟ ਫੜਾ ਦਿੱਤੇ, ਇੱਕ ਤੋਂ ਇੱਕ, ਇੱਕ ਤੋਂ ਇੱਕ ਤੁਸੀਂ ਜਿਹੜੇ ਐਂਟੀ ਐਂਟੀ ਪੀਪਲ ਜਿਹੜੀਆਂ ਹੈਗੀਆਂ ਕਾਨੂੰਨ ਬਣਾਈ ਜਾ ਰਹੇ ਹੋ, ਤੱਕੀ ਜਾ ਰਹੇ ਹੋ, ਤੇ ਲੋਕ ਲੋਕ ਰਿਵੋਲਟ ਕਰਨਗੇ ਫਿਰ। ਚਲੋ ਇੱਕ ਹੋਰ ਛੋਟਾ, ਇੱਕ ਪਾਰਲੀਮੈਂਟ ਦਾ ਸੈਸ਼ਨ ਹੀ ਸਕਿਪ ਕਰ ਦਿੱਤਾ ਇੱਕ, ਤੁਸੀਂ ਹਾਦੇ ਹਾਦੇ ਤੇ ਦੇਖੋ ਕਿੰਨੀ ਜਾਨੀ ਮੌਜਾਂ ਮੌਜਾਂ ਕਰਦੇ ਫਿਰਦੇ ਪੋਲੀਟੀਸ਼ੀਅਨ ਇਸ ਕਰੋਨਾ ਦੇ ਬਹਾਨੇ। ਬੜਾ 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 ਬੜੇ ਅਹਿਮ ਸਵਾਲ ਹੈ ਸਰ। ਇੱਕ ਛੋਟਾ ਹੋਰ ਬ੍ਰੇਕ ਲੈ ਲਈਏ, ਬ੍ਰੇਕ ਤੋਂ ਵਾਪਸ ਆਵਾਂਗੇ, ਆਖਰੀ ਹਿੱਸੇ ਵਿੱਚ ਹੋਵਾਂਗੇ ਕਰੋਨਾ ਤੇ ਸਿਆਸੀ ਕਲੇਸ਼ ਕਿਉਂ। ਵੱਡਾ ਸਵਾਲ ਇੱਕੋ ਪੁੱਛਿਆ, ਕਰੋਨਾ ਵਿਰੁੱਧ ਮੈਡੀਕਲ ਸਾਇੰਸ ਦੀ ਲੜਾਈ ਵਿੱਚ ਸਿਆਸੀ ਵਾਇਰਸ ਦੀ ਐਂਟਰੀ ਕਿਉਂ? ਤਾਰਨੀ ਸਾਹਿਬ, ਪ੍ਰੋਫੈਸਰ ਮਨਜੀਤ ਸਿੰਘ ਵਾਰ ਵਾਰ ਕਹਿ ਰਹੇ ਹੈ ਕਰੋਨਾ ਦੇ ਦੌਰ ਦੇ ਵਿੱਚ ਸਰਕਾਰਾਂ ਨੇ ਬਹੁਤ ਸਾਰੇ ਕਾਨੂੰਨ ਹੈ, ਬਹੁਤ ਸਾਰੀਆਂ ਮਨਮਰਜ਼ੀਆਂ ਕੀਤੀਆਂ। ਤਾਰਨੀ ਸਾਹਿਬ, ਜਿਹੜੇ ਆਰਡੀਨੈਂਸ ਲਿਆਂਦੇ ਗਏ ਸੀ ਯਾਰ 5 ਜੂਨ ਨੂੰ, ਤਾਂ ਲੱਗਦਾ ਵੀ ਉਹ ਕਰੋਨਾ ਦੇ ਕਾਲ ਵਿੱਚ ਹੀ ਲਿਆਂਦੇ ਗਏ ਜਾਣ ਬੁੱਝ ਕੇ, ਤਾਰਨੀ ਸਾਹਿਬ ਅਕਾਲੀ ਦਲ ਨੂੰ ਇਹ ਲੱਗਦਾ? ਦੇਖੋ ਬਿਲਕੁਲ ਸਾਨੂੰ ਵੀ ਇਹ ਲੱਗਦਾ ਹੈਗਾ ਕਿ ਕਿਸਾਨਾਂ ਦੇ ਜਿਹੜੇ ਆਰਡੀਨੈਂਸ ਜਿਹੜੇ ਹੈਗੇ ਕਾਲੇ ਕਾਨੂੰਨ ਲਿਆਂਦੇ ਗਏ, ਉਹ ਬਿਲਕੁਲ ਇਸੇ ਵਜ੍ਹਾ ਕਰਕੇ ਲਿਆਂਦੇ ਗਏ। ਔਰ ਦੂਸਰੀ ਗੱਲ, ਮੈਂ ਕੇਪੀ ਜੀ ਇੱਕ ਹੋਰ ਸਵਾਲ ਚੁੱਕ, ਨਹੀਂ ਤਾਰਨੀ ਸਾਹਿਬ ਇੱਕ ਮਿੰਟ ਰੁਕ ਜਾਓ ਸਰ, ਤਾਰਨੀ ਸਾਹਿਬ ਤੁਸੀਂ ਸਵਾਲ ਹੀ ਚੁੱਕਦੇ ਪਏ ਸਰ, ਮੇਰੇ ਸਵਾਲਾਂ ਦਾ ਜਵਾਬ ਤਾਂ ਦੇ ਦਿਓ ਨਾ ਸਰ। ਤਾਰਨੀ ਸਾਹਿਬ, ਜੇ ਤੁਹਾਨੂੰ ਅੱਜ ਇਹ ਲੱਗਦਾ ਪਿਆ ਕਿ ਆਰਡੀਨੈਂਸ 5 ਜੂਨ ਨੂੰ ਲਿਆਂਦੇ ਗਏ ਆ, ਕਰੋਨਾ ਕਾਲ ਦੇ ਵਿਚਾਲੇ ਲਿਆਂਦੇ ਗਏ ਆ, ਅਕਾਲੀ ਦਲ ਨੇ ਸਰ ਇਹ ਸਵਾਲ ਤਾਂ ਚੁੱਕ ਸਕਦਾ ਸੀ ਉਦੋਂ ਕਿ ਨਹੀਂ, ਆਰਡੀਨੈਂਸ ਦੀ ਸਮਝ ਨਹੀਂ ਆਈ ਬਾਅਦ 'ਚ ਪਤਾ ਲੱਗਿਆ ਹੋਊਗਾ, ਕਾਨੂੰਨਾਂ ਦੀ ਸਮਝ ਬਾਅਦ 'ਚ ਪਤਾ ਲੱਗੀ ਹੋਊਗੀ, ਬਿੱਲ ਦੀ ਸਮਝ ਬਾਅਦ 'ਚ ਪਤਾ ਲੱਗੀ ਹੋਊਗੀ, ਸਰ ਇਹ ਸਵਾਲ ਤਾਂ ਅਕਾਲੀ ਦਲ ਉਦੋਂ ਚੁੱਕ ਸਕਦਾ ਕਿ ਨਹੀਂ ਚੁੱਕ ਸਕਦਾ ਸੀ ਸਰ? ਤਾਰਨੀ ਸਾਹਿਬ, ਬਿਲਕੁਲ ਚੱਕ ਸਕਦਾ ਸੀ, ਬੀਬਾ ਹਰਸਿਮਰਤ ਕੌਰ ਬਾਦਲ ਨੇ ਬਿਲਕੁਲ ਇਹ ਗੱਲ ਕਲੀਅਰ ਕਰਤੀ ਹੈ ਕਿ, ਔਰ ਇਹ ਵੀ ਦੱਸਿਆ ਕਿ ਹਿੰਦੁਸਤਾਨ ਸਰਕਾਰ ਨੇ ਇਹ ਗੱਲ ਕਹੀ ਕਿ ਜਦੋਂ ਇਹਦੇ ਕਾਨੂੰਨ ਬਣਾਵਾਂਗੇ। ਨਹੀਂ ਤਾਰਨੀ ਸਾਹਿਬ, ਤਾਰਨੀ ਸਾਹਿਬ ਨਹੀਂ, ਤਾਰਨੀ ਸਾਹਿਬ ਨਹੀਂ, ਤਾਰਨੀ ਸਾਹਿਬ ਨਹੀਂ, ਤਾਰਨੀ ਸਾਹਿਬ ਆਪਾਂ ਕਲੈਰੀਫਿਕੇਸ਼ਨ ਹੋਰ ਦੇ ਰਹੇ ਹਾਂ ਸਰ। ਤਾਰਨੀ ਸਾਹਿਬ ਤੁਸੀਂ ਸਿੱਧਾ ਕਹਿ ਦਿਓ ਨਾ ਮੇਰਾ ਸਵਾਲ ਪਸੰਦ ਨਹੀਂ ਸਰ, ਮੈਨੂੰ ਕੋਈ ਦਿੱਕਤ ਨਹੀਂ ਸਰ, ਤੁਹਾਡਾ ਹੱਕ ਹੈ ਸਰ ਤੁਹਾਡਾ। ਮੇਰੀ ਗੱਲ ਸੁਣੋ, ਤੁਹਾਨੂੰ ਬੀਬਾ ਹਰਸਿਮਰਤ ਕੌਰ ਦਾ ਜਿਹੜਾ ਹੈਗਾ ਭਾਸ਼ਣ ਪਸੰਦ ਨਹੀਂ ਸਰ? ਮੈਨੂੰ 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 ਤੁਹਾਡੇ ਕਿਸੇ ਭਾਸ਼ਣ ਤੇ ਸਵਾਲ ਨਹੀਂ ਹੈ ਸਰ, ਮੈਂ ਤਾਂ ਸਵਾਲ ਸਿੰਪਲ ਕੀਤਾ ਤੁਹਾਨੂੰ। ਤਾਰਨੀ ਸਾਹਿਬ, ਤੁਸੀਂ ਉਦੋਂ ਇਹ ਸਵਾਲ ਖੜਾ ਕੀਤਾ ਸੀਗਾ ਵੀ ਇਹ ਕਰੋਨਾ ਦੇ ਕਾਲ ਦੇ ਵਿੱਚ ਜਾਣ ਬੁੱਝ ਕੇ ਲਿਆਂਦੇ ਗਏ ਆਰਡੀਨੈਂਸ, ਤੁਸੀਂ ਸਵਾਲ ਖੜਾ ਕੀਤਾ ਸੀ? ਜੇ ਸਰ ਤੁਸੀਂ ਜੇ ਤੁਸੀਂ ਇਮਾਨਦਾਰ ਨਾਲ ਦੱਸ ਦਿਓ ਮੈਨੂੰ ਤਾਂ। ਸਰ ਬਿਲਕੁਲ, ਜਦੋਂ ਭਾਸ਼ਣ ਜਦੋਂ ਐਕਟ ਬਣਨ ਦੀ ਗੱਲ ਹੋਈ, ਸਰਦਾਰ ਸੁਖਵੀਰ ਸਿੰਘ ਬਾਦਲ ਵੀ ਬੋਲੇ ਔਰ ਬੀਬਾ ਹਰਸਿਮਰਤ। ਠੀਕ ਠੀਕ ਹੈ ਸਰ, ਠੀਕ ਠੀਕ ਹੈ ਸਰ, ਠੀਕ ਠੀਕ ਹੈ ਸਰ, ਕਲੈਰੀਫਿਕੇਸ਼ਨ ਦਿੱਤੀ। ਤਾਂ ਨਹੀਂ ਸਰ, ਇੱਕ ਮਿੰਟ ਹਾਂ, ਦੇਖੋ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ 12,000 ਕਰੋੜ ਵਾਲੀ ਜਿਹੜੀ ਗੱਲ ਤੋਂ ਮੈਂ ਕਹਿਣਾ ਕਿ ਇਸ ਕਰੋਨਾ ਦੇ ਵਿੱਚ ਅਮੀਰ ਦਾ ਕੁਛ ਨਹੀਂ ਵਿਗੜਿਆ, ਗਰੀਬ ਮਰਿਆ, ਚਾਹੇ ਕਰੋਨਾ ਕਰਕੇ, ਚਾਹੇ ਲੋਕਡਾਊਨ ਕਰਕੇ, ਚਾਹੇ ਕਿਸੇ ਗੱਲ। ਠੀਕ ਹੈ ਤਾਰਨੀ ਸਾਹਿਬ, ਤੁਸੀਂ ਤੁਸੀਂ ਲੈ ਆਇਓ ਸਰ, ਉਹ ਪ੍ਰੂਫ ਲੈ ਆਇਓ, ਤੁਸੀਂ ਕਿਹਾ ਸੀ ਮੈਂ ਬ੍ਰੇਕ ਚ ਲਿਆਉਂਗਾ, ਲੈ ਆਇਓ ਸਰ। ਪੈਸੇ ਥੋੜੇ ਘਟਾ, ਇੱਕ ਮਿੰਟ ਦਾ ਤਾਂ ਜਿਹੜੇ ਹਸਪਤਾਲਾਂ ਦੇ ਵਿੱਚ ਜੇ ਕੋਈ ਚਲਾ ਜਾਂਦਾ ਸੀ ਉਹਦਾ 6-6 ਲੱਖ ਰੁਪਏ ਦਾ ਬਿੱਲ ਕਿਉਂ ਬਣਦਾ ਸੀ? ਕੀ ਸਰਕਾਰ ਨੇ ਇਸ ਦੀ ਇਨਕੁਆਇਰੀ ਕਰਾਈ? ਠੀਕ ਠੀਕ ਹੈ ਤਾਰਨੀ ਸਾਹਿਬ, ਤੁਹਾਡਾ ਤੁਹਾਡਾ ਤੁਹਾਡੇ ਸਵਾਲ ਦੇ ਵਿੱਚ ਵਜਨ ਹੋ ਸਕਦਾ। ਤਾਰਨੀ ਸਾਹਿਬ, ਅਕਾਲੀ ਦਲ ਨੇ ਕੀ ਇਹ ਸਵਾਲ ਉੱਥੇ ਖੜੇ ਕੀਤੇ ਸੀਗੇ ਜਦੋਂ ਪੰਜਾਬ ਲੇਲੜੀਆਂ ਕੱਢਦਾ ਪਿਆ ਸੀ ਕੇਂਦਰ ਸਰਕਾਰ ਦੀਆਂ ਕਿ ਸਾਨੂੰ ਫੰਡਸ ਦੇ ਦਿਓ, ਉਦੋਂ ਅਕਾਲੀ ਦਲ ਨੇ ਸਰ ਸਵਾਲ ਕੀਤੇ ਸੀਗੇ ਕਿ ਨਹੀਂ ਕੀਤੇ ਸੀ? ਉਦੋਂ ਕਿਉਂ ਨਹੀਂ ਕੀਤੇ ਸਵਾਲ ਤੁਸੀਂ? ਇਸ ਗੱਲ ਦਾ ਜੀ, ਜਿਹੜਾ ਪੰਜਾਬ ਸਰਕਾਰ ਫੰਡ ਮੰਗਦੀ ਪਈ ਸੀਗੀ ਕੇਂਦਰ ਸਰਕਾਰ ਤੋਂ, ਡਾਕਟਰ ਸਾਹਿਬ ਬੈਠੇ ਹੈਗੇ ਆ, ਮੈਂ ਕਹਿੰਦਾ ਡਾਕਟਰ ਸਾਹਿਬ ਨੂੰ ਪੁੱਛ ਲਓ ਕਿ ਡਾਕਟਰ ਸਾਹਿਬ 6 ਲੱਖ ਰੁਪਈਏ ਦੇ ਵਿੱਚ ਜਿਹੜਾ ਵੈਂਟੀਲੇਟਰ ਦਾ ਖਰਚਾ 6-6, 7-7, 8-8 ਲੱਖ ਰੁਪਈਆ ਆਉਂਦਾ ਜਾਂ ਨਹੀਂ, ਜਦੋਂ ਦਵਾਈ ਕੋਈ ਹੈ ਨਹੀਂ? ਚਲੋ ਠੀਕ ਹੈ ਤਾਰਨੀ ਸਾਹਿਬ, ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੰਦੇ, ਪਤਾ ਨਹੀਂ ਕਿਉਂ ਤੁਹਾਨੂੰ ਮੇਰੇ ਸਵਾਲ ਹੀ ਪਸੰਦ ਨਹੀਂ ਹੈਗੇ। ਪ੍ਰੋਫੈਸਰ ਮਨਜੀਤ ਸਿੰਘ, ਠੀਕ ਹੈ ਸਰ ਪ੍ਰੋਫੈਸਰ ਮਨਜੀਤ ਸਿੰਘ ਤੁਸੀਂ ਕਹਿ ਰਹੇ ਹੋ ਕਰੋਨਾ ਦੇ ਬਹਾਨੇ ਦੇ ਵਿੱਚ ਸਰਕਾਰਾਂ ਨੇ ਬਹੁਤ ਕੁਝ ਕਰ ਲਿਆ, ਇਹ ਆਰਡੀਨੈਂਸ ਵਾਲੇ ਸਵਾਲ ਤੇ ਅਕਾਲੀ ਦਲ ਜਵਾਬ ਨਹੀਂ ਦੇ ਰਿਹਾ ਮੈਨੂੰ, ਪ੍ਰੋਫੈਸਰ ਮਨਜੀਤ ਸਿੰਘ? ਉਹ ਫਿਰ ਕਿਉਂਕਿ ਜਵਾਬ ਤੇ ਕੋਈ ਸੋਲਿਡ ਹੈ ਹੀ ਨਹੀਂ, ਉਦੋਂ ਉਹ ਨਾਲ ਸੀਗੇ, ਉਦੋਂ ਉਮੀਦਾਂ ਸੀਗੀਆਂ, ਉਦੋਂ ਮੰਤਰੀ ਮੰਤਰਾਲਿਆ ਵੀ ਸੀਗਾ ਹਰਸਿਮਰਤ ਕੌਰ ਬਾਦਲ ਹੋਣਾ ਦਾ, ਤੇ 9 ਮਾਰਚ ਦਾ ਰਿਸ਼ਤਾ ਵੀ ਉਦੋਂ ਅਜੇ ਕਾਇਮ ਸੀਗਾ। ਇਹ ਤੇ ਛਿਲਤ ਬਾਅਦ ਚ ਲੱਗੀ ਆ ਜਦੋਂ ਪੰਜਾਬ ਚ ਪਟਾਕਾ ਵੱਡਾ ਪੈ ਗਿਆ, ਫਿਰ ਇਹਨਾਂ ਨੂੰ ਲੱਗਾ ਕਿ ਇਹਦੇ ਕੰਮ ਮਹਿੰਗਾ ਪੈ ਗਿਆ, ਫਿਰ ਇਹਨਾਂ ਨੇ ਗੇੜਾ ਕੱਟ ਲਿਆ। ਪਰ ਮੈਂ ਇਹਨਾਂ ਨੂੰ ਇਸ ਗੱਲ ਦੀ ਭਾਵੇਂ ਜੀ ਦੇਖੋ ਬੜਾ ਸਾਡੇ ਕਈ ਸਾਲਾਂ ਤੋਂ ਕਹਿੰਦੇ ਸੀ, ਤਾਰਨੀ ਸਾਹਿਬ ਫੋਨ ਰੱਖ ਦਿਓ ਹਾਂ ਬੋਲੋ ਪ੍ਰੋਫੈਸਰ। ਜਦੋਂ ਬੀਜੇਪੀ ਦੇ ਗੋਦੀਆਂ ਉੱਤਰ ਗਏ ਆ ਤੇ ਅਸੀਂ ਤੇ ਇਹਨਾਂ ਦਾ ਵੈਲਕਮ ਹੀ ਕਰਦੇ ਹਾਂ, ਪਰ ਹੁਣ ਉੱਤਰਨ ਦੇ ਨਾਲ ਗਾਂ ਆਪਣਾ
ਡੰਗ ਸੋਟਾ ਵੀ ਚੁੱਕਣ ਨਾ ਸੈਂਟਰ ਦੇ ਵਿਰੁੱਧ, ਉਹ ਜ਼ਰੂਰੀ ਆ। ਫਿਰ ਇਹਨਾਂ ਦੀ ਜਗ੍ਹਾ ਜਿਹੜੀ ਆ ਪੰਜਾਬ ਦੇ ਵਿੱਚ, ਪੰਜਾਬ ਤੇ ਹੁਣ ਇੱਕ ਵਾਰੀ ਅਗਨ ਪ੍ਰੀਖਿਆ ਤੇ ਲਊਗਾ ਹੀ, ਇੰਨਾ ਚਿਰ ਵਿੱਚ ਰਹਿ ਕੇ ਆਏ ਆ। ਇਹ ਇਕੱਲਾ ਗੰਗਾ ਚ ਨਹਾਉਣ ਦੇ ਨਾਲ ਕੰਮ ਥੋੜੀ ਸਰਨਾ ਆ, ਤੇ ਉਹ ਅਜੇ ਸਾਨੂੰ ਦਿਖ ਨਹੀਂ ਰਿਹਾ। ਇਸ ਕਰਕੇ ਅਜੇ ਉਹ ਗੱਲ ਨਹੀਂ ਬਣ ਗਈ ਟੈਂਪੋ ਜਿਹੜਾ ਕਦੀ ਅਕਾਲੀ ਦਲ ਦਾ 70ਵਿਆਂ ਦੇ ਵਿੱਚ ਹੁੰਦਾ ਸੀ। ਉਹਦਾ ਕਾਰਨ ਇਹ ਹੈ ਜਿਹੜੇ ਤੁਸੀਂ ਮੈਨੂੰ ਵਾਰ ਵਾਰ ਸਵਾਲ ਮੇਰੇ ਮੂੰਹੋਂ ਘੁਮਾਉਣਾ ਚਾਹੁੰਦੇ ਆ ਕਿ ਉਹ 9 ਮਾਸ ਦੇ ਰਿਸ਼ਤੇ ਨੇ ਕਾਫੀ ਗੜਬੜ ਕੀਤੀ। ਡਾਕਟਰ ਬਲਵੀਰ ਸਿੰਘ, ਕਾਂਗਰਸ ਨੇ ਆਪਦੇ ਸਰ ਪ੍ਰੋਗਰਾਮ ਮੁਲਤਵੀ ਕਰ ਦਿੱਤੇ ਆ, ਜਿਹੜੇ ਇਹਨਾਂ ਦੇ ਪ੍ਰੋਗਰਾਮ ਸੀਗੇ, ਅਕਾਲੀ ਦਲ ਦੀਆਂ ਰੈਲੀਆਂ ਸੀ ਉਹ ਇਹਨਾਂ ਨੇ ਮੁਲਤਵੀ ਕਰ ਦਿੱਤੀਆਂ, ਤੁਸੀਂ ਸਰ ਇਹ ਫੈਸਲਾ ਕਿਉਂ ਨਹੀਂ ਲੈ ਪਾ ਰਹੇ? ਵੈਸੇ ਸਵਾਲ ਤੁਹਾਨੂੰ ਮੇਰਾ ਪਸੰਦ ਨਹੀਂ ਆਊਗਾ ਕਿਉਂਕਿ ਡਾਕਟਰ ਬਲਵੀਰ ਸਿੰਘ ਤੁਹਾਡੀ ਪਾਰਟੀ ਸਰ ਅੰਦਰ ਖਾਤੇ ਗੱਲ ਕਹਿੰਦੀ ਪਈ ਹੈ। ਡਾਕਟਰ ਬਲਵੀਰ ਸਿੰਘ ਤੁਹਾਡੀ ਪਾਰਟੀ ਅੰਦਰ ਖਾਤੇ ਗੱਲ ਕਹਿੰਦੀ ਪਈ ਹੈ ਕਿ ਸਰ ਸਵਾਲ ਪੂਰਾ ਸੁਣ ਲਓ ਸਰ, ਜਵਾਬ ਦਿਓ ਸਰ ਤੁਸੀਂ ਡਾਕਟਰ ਬਲਵੀਰ ਸਿੰਘ। ਉਹਦੇ ਵਿੱਚ ਤੁਹਾਡੀ ਪਾਰਟੀ ਦੇ ਵਿੱਚ ਅੰਦਰੂਨੀ ਗੱਲ ਇਹ ਵੀ ਚੱਲਦੀ ਪਈ ਹੈ ਕਿ ਮੀਡੀਆ ਦਾ ਕੁਝ ਹਿੱਸਾ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਅੱਗੇ ਸਵਾਲ ਖੜਾ ਕਰ ਰਿਹਾ ਸਰ। ਡਾਕਟਰ ਬਲਵੀਰ ਸਿੰਘ ਹੁਣ ਬੋਲੋ। ਦੇਖੋ ਮੈਂ ਸ਼ੁਰੂ ਕਰਦਾ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜਦੋਂ ਇਹ ਕਾਨੂੰਨ ਬਣੇ ਆ, ਜਦੋਂ ਆਰਡੀਨੈਂਸ ਆਇਆ, ਉਹਨਾਂ ਨੇ ਕਿਹਾ ਜੀ ਇਹ ਸੈਂਟਰ ਨੇ ਕਾਨੂੰਨ ਤਾਂ ਬਹੁਤ ਵਧੀਆ ਬਣਾ ਰਹੇ ਆ, ਲੇਕਿਨ ਕਿਸਾਨਾਂ ਨੂੰ ਸਮਝ ਨਹੀਂ ਆ ਰਹੇ, ਅਸੀਂ ਉਹਨਾਂ ਨੂੰ ਸਮਝਾ ਨਹੀਂ ਪਾ ਰਹੇ। ਸਰ ਤੁਸੀਂ ਆਪਦੀ ਪਾਰਟੀ ਜਵਾਬ ਦੇ ਦਿਓ ਡਾਕਟਰ ਬਲਵੀਰ ਸਿੰਘ, ਪਲੀਜ਼ ਆਪਦੀ ਪਾਰਟੀ ਜਵਾਬ ਦੇ ਦਿਓ ਸਰ। ਮੈਂ ਉਹਦੇ ਤੇ ਆਉਣਾ ਸਿੱਧਾ ਪੁਆਇੰਟ ਤੇ ਆਓ ਡਾਕਟਰ ਬਲਵੀਰ ਸਿੰਘ, ਛੱਡੋ ਸਰ ਅਕਾਲੀ ਦਲ ਨੂੰ, ਮੈਂ ਸਵਾਲ ਕਰ ਲੂੰਗਾ ਸਰ, ਮੈਂ ਬੈਠਾ ਸਵਾਲ ਕਰ ਲੂੰ, ਤੁਸੀਂ ਪਲੀਜ਼ ਆਪਦੀ ਪਾਰਟੀ ਜਵਾਬ ਦਿਓ। ਸੁਣ ਲਓ ਉਹਦਾ ਜਵਾਬ ਇਹ ਹੈ ਵੀ ਪੰਜਾਬ ਦੇ ਵਿੱਚ ਨਾਈਟ ਕਰਫਿਊ ਲੱਗਿਆ ਹੋਇਆ ਸੀ ਜੀ, ਫਿਰ ਸ਼੍ਰੀ ਰਾਹੁਲ ਗਾਂਧੀ ਜੀ ਦੇ ਰੋਡ ਸ਼ੋਅ ਹੋਣਾ ਸੀਗਾ ਤੇ ਨਾਈਟ ਕਰਫਿਊ ਹਟਾਤਾ। ਹੁਣ ਕਿਉਂਕਿ ਸਾਡੀ ਰੈਲੀ ਆ, ਹੁਣ ਇਹਨਾਂ ਨੇ ਕਹਿਤਾ ਵੀ ਅਸੀਂ ਵੀ ਨਹੀਂ ਕਰਾਂਗੇ ਸਾਡੀ ਰੈਲੀ ਦੇ ਨਾਲ ਸਾਰਾ ਉਹ ਸੌਕਣ ਜਿਹੜਾ ਹੈਗਾ। ਜਦੋਂ ਸਾਡੀ ਰੈਲੀ ਹੋ ਗਈ, ਉਸ ਤੋਂ ਬਾਅਦ ਤੁਸੀਂ ਦੇਖ ਲਈਓ ਕਰਫਿਊ ਵੀ ਹਟ ਜਾਣਾ, ਫਿਰ ਰਾਹੁਲ ਗਾਂਧੀ ਜੀ ਆਣਗੇ, ਫਿਰ ਰੋਡ ਸ਼ੋਅ ਹੋਏਗਾ। ਕਿਸਾਨਾਂ ਦਾ ਬਹਾਨਾ ਹੈ, ਤੁਸੀਂ ਇੱਥੇ ਮਿਸ਼ਨ 2022 ਦੀ ਸ਼ੁਰੂਆਤ ਕਰਨ ਆ ਰਹੇ ਹੋ। ਦੇਖੋ ਸਾਰੇ ਜਣੇ ਕਰਦੇ ਆ, ਕੈਪਟਨ ਅਮਰਿੰਦਰ ਸਿੰਘ ਵੀ ਕਰ ਚੁੱਕਿਆ, ਸੁਖਬੀਰ ਬਾਦਲ ਜੀ ਵੀ ਕਰ ਚੁੱਕਿਆ, ਤੇ ਅਸੀਂ ਵੀ ਕਰਾਂਗੇ। ਜਦੋਂ ਤਾਂ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਿਹੜੇ ਕੇਂਦਰ ਦੇ ਮੰਤਰੀ ਆ, ਉਹ ਜਾਂਦੇ ਆ ਬੰਗਾਲ ਦੇ ਵਿੱਚ, ਉੱਥੇ ਕੋਈ ਕਰੋਨਾ ਨਹੀਂ, ਤਾਮਿਲਨਾਡੂ 'ਚ ਕਰੋਨਾ ਨਹੀਂ, ਆਸਾਮ 'ਚ ਕਰੋਨਾ ਨਹੀਂ, ਕੇਰਲਾ 'ਚ ਕਰੋਨਾ ਨਹੀਂ। ਜਦੋਂ ਪੰਜਾਬ 'ਚ ਆਉਂਦੇ ਆ ਤਾਂ ਕਹਿੰਦੇ ਜੀ ਇਹ ਬੜਾ ਭੈੜਾ ਮੱਛਰ ਹੈ, ਇਹਦੇ ਨਾਲ ਡੇਂਗੂ ਹੋ ਜਾਏਗਾ, ਤੇ ਜਦੋਂ ਪਾਰਲੀਮੈਂਟ 'ਚ ਜਾਂਦੇ ਆ ਫਿਰ ਕਰੋਨਾ ਡਾਇਨਾਸੌਰ ਹੋ ਜਾਂਦਾ। ਇਹਨੂੰ ਐਜ਼ ਏ ਇੰਸਟਰੂਮੈਂਟ ਆਫ ਟੈਰਰ, ਇਹਨੂੰ ਆਤੰਕ ਦੀ ਤਰ੍ਹਾਂ ਨਾਲ ਯੂਜ਼ ਕਰੋ, ਲੋਕਾਂ ਨੂੰ ਐਜੂਕੇਟ ਕਰਨ ਲਈ, ਹੈਲਥ ਦਾ ਇਨਫਰਾਸਟ੍ਰਕਚਰ ਯੂਜ਼ ਕਰਨ ਲਈ, ਜਿਹੜੇ ਕੰਮ ਕਰਨੇ ਚਾਹੀਦੇ ਆ ਉਹ ਕਰੋ, ਨਾ ਕਿ ਲੋਕਾਂ ਨੂੰ ਡਰਾਉਣ ਵਾਸਤੇ ਕਾਲੇ ਕਾਨੂੰਨ ਬਣਾਉਣ ਵਾਸਤੇ ਯੂਜ਼ ਨਾ ਕਰੋ ਇਹਨੂੰ। ਠੀਕ ਹੈ ਰੋਪੜ ਸਾਹਿਬ, ਯੂਜ਼ ਕਰ ਰਹੇ ਹੋ ਤੁਸੀਂ ਇਹਨੂੰ ਇਨਸਟਰੂਮੈਂਟ ਦੇ ਤੌਰ ਤੇ, ਆਮ ਆਦਮੀ ਪਾਰਟੀ ਕਹਿ ਰਹੀ ਹੈ? ਨਹੀਂ ਨਹੀਂ, ਚਲੋ ਉਹਨਾਂ ਨੇ ਐਲੀਗੇਸ਼ਨ ਲਾਉਣੇ ਆ, ਉਹ ਆਏ ਨੇ ਬੋਲਣ ਤਾਂ ਕੁਝ ਤਾਂ ਖਿਲਾਫ ਬੋਲ ਕੇ ਜਾਣਗੇ। ਕੋਈ ਅਸੀਂ ਤਾਂ, ਮੈਂ ਤਾਂ ਪਹਿਲੀ ਆਪਣੀ ਉਸ ਗੱਲ ਕਹਿਤੀ ਸੀ ਖੁੱਲੀ ਛੁੱਟੀ ਹੈ ਕਰਨ। ਦੂਜੀ ਗੱਲ, ਮੈਂ 2-3 ਗੱਲਾਂ ਜਿਹੜੀਆਂ ਧਾਰਨੀ ਸਾਹਿਬ ਉਠਾ ਕੇ ਜ਼ਰੂਰ ਮੈਂ ਦੱਸਣੀਆਂ ਚਾਹੂੰਗਾ। ਇੱਕ ਤਾਂ ਉਹ 12-13 ਹਜ਼ਾਰ ਵਾਲੀ ਕਰੋੜ ਵਾਲੀ ਗੱਲ ਹੈ, ਮੈਂ ਉਹਨਾਂ ਨੂੰ ਮੈਂ ਹੀ ਕਲੀਅਰ ਕਰ ਦਿੰਦਾ, ਸੈਂਟਰ ਗੌਰਮੈਂਟ ਨੇ ਅਲਾਓ ਕੀਤਾ ਸੀ ਵੀ ਇਸ ਵਾਰ ਤੁਸੀਂ ਆਪਣਾ ਲੋਨ ਜਿਹੜਾ ਹੈਗਾ ਵੱਧ ਲੈ ਸਕਦੇ ਹੋ, 5% ਤੱਕ ਕਰ ਸਕਦੇ ਹੋ, ਪਰ ਉਹ ਸਟੇਟ ਗੌਰਮੈਂਟ ਨੇ ਰਿਫਿਊਜ਼ ਕਰਤਾ, ਨਹੀਂ ਲਿਆ। ਇਸ ਕਰਕੇ ਇਹ ਜਿਹੜੀਆਂ ਏਦਾਂ ਦੀਆਂ ਇੱਥੇ ਮੈਂ ਭਰਮ ਭਲੇਖੇ 2-3 ਫਲਾ ਗਏ, ਇੱਕ ਦੀ ਰਿਪੋਰਟ ਦਾ ਫਲਾ ਗਏ, ਇੱਕ 12-13 ਹਜ਼ਾਰ ਕਰੋੜ ਰੁਪਏ ਦੀ ਛੁਰਲੀ ਛੱਡਤੀ। ਇਹ ਇਹਨਾਂ ਗੱਲਾਂ ਦੇ ਨਾਲ ਪਾਰਟੀਆਂ ਦੀ ਗੱਲ ਨਹੀਂ ਚੱਲਣੀ, ਅਸੀਂ ਦੇਖੋ ਗੱਲ ਇਹ ਜ਼ਿੰਮੇਵਾਰੀ ਨਾਲ ਗੱਲਾਂ ਕਰੀਏ, ਜ਼ਿੰਮੇਵਾਰੀ ਨਾਲ। ਔਰ ਇਹ ਇੱਕ ਮਹਾਂਮਾਰੀ ਆ, ਮਹਾਂਮਾਰੀ ਨੂੰ ਮਹਾਂਮਾਰੀ ਦੇ ਤਰੀਕੇ ਨਾਲ ਲਈਏ, ਪਰ ਜੇ ਸਾਰਿਆਂ ਦੇ ਆਪਣੇ ਵਿਵੇਕ ਤੇ ਆ ਪਾਰਟੀਆਂ ਦੇ ਉੱਤੇ, ਕੋਈ ਰੈਲੀ ਕਰਨੀ ਚਾਹੁੰਦੀ ਹੈ ਕਰੇ, ਕੋਈ ਨਹੀਂ ਕਰਨੀ ਪੋਸਟਪੋਨ ਕਰਨੀ ਚਾਹੁੰਦੀ ਹੈ ਪੋਸਟਪੋਨ ਕਰੇ। ਮੈਂ ਤਾਂ ਪਹਿਲਾਂ ਹੁਣ ਵੀ ਡਾਕਟਰ ਸਾਹਿਬ ਨੂੰ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ, ਜੇ ਤੁਹਾਨੂੰ ਕਿਸੇ ਪਰਮਿਸ਼ਨ ਦੀ ਪ੍ਰੋਬਲਮ ਆਈ, ਸਾਨੂੰ ਚਾਹੇ ਕਿਸੇ ਦੀ ਮਿਹਨਤ ਕਰਕੇ ਦਿਵਾਉਣੀ ਪਵੇ, ਭਰਾ ਤੁਹਾਨੂੰ ਪਰਮਿਸ਼ਨ ਮਿਲੂਗੀ, ਆਪਣੀ ਰੈਲੀ ਕਰੋ, ਪਰ ਲੋਕਾਂ ਦਾ ਜ਼ਰੂਰ ਖਿਆਲ ਕਰੋ, ਸੋਸ਼ਲ ਡਿਸਟੈਂਸ। ਨਹੀਂ ਰੋਪੜ ਸਾਹਿਬ ਤੁਹਾਡੀ ਸਰਕਾਰ ਹੈ, ਤੁਸੀਂ ਜਦੋਂ ਇਹ ਗੱਲ ਕਹਿੰਦੇ ਮਿਹਨਤ ਕਰਕੇ ਜੇ ਸਾਨੂੰ ਪਰਮਿਸ਼ਨ ਦਿਵਾਉਣੀ ਪਵੇ ਤਾਂ ਦਵਾ ਦਾਂਗੇ। ਸਰ ਮੈਨੂੰ ਸਮਝ ਨਹੀਂ ਆਉਂਦੀ, ਡੀਸੀ ਨੂੰ ਤੁਸੀਂ ਹੁਕਮ ਦਿੰਦੇ ਕਿ ਡੀ ਬਾਣੇ ਹੋ ਕੇ ਚੱਲਦੇ ਆਂ ਜੀ, ਅੱਜ ਤਾਂ ਨੀਵੇਂ ਹੋ ਕੇ ਚੱਲਦੇ। ਠੀਕ ਹੈ ਰੋਪੜ ਸਾਹਿਬ ਮੈਨੂੰ ਇਹ ਤੁਹਾਡੇ ਬਿਆਨ ਵਿੱਚ ਮੈਨੂੰ ਸਮਝ ਨਹੀਂ ਆਈ ਗੱਲ ਸਰ, ਸਰਕਾਰ ਡੀਸੀ ਚਲਾ ਰਹੀ ਹੈ, ਨਿਮਾਣੇ ਹੋ ਕੇ ਚੱਲਦੇ, ਮੈਂ ਕਿਹਾ ਨਿਮਾਣੇ ਹੋ ਕੇ ਚੱਲਦੇ ਆ ਸਰ। ਕੇਪੀ ਜੀ ਦੇਖੋ, ਹਾਂਜੀ ਨੀਵੇਂ ਹੋ ਕੇ ਚੱਲਣ 'ਚ ਕੋਈ ਹਰਜ ਤਾਂ ਨਹੀਂ। ਕੇਪੀ ਜੀ ਹਾਂਜੀ, ਨੀਮਾ ਜੋ ਚੱਲੇ ਇਹ ਤਾਂ ਕੱਜ ਸਾਡੀ ਬਾਣੀ ਹੈ। ਉੱਤੇ ਰਹਾ ਕੇਪੀ ਜੀ, ਬੜਾ ਸੰਜੀਦਾ ਵਿਸ਼ਾ ਹੈ, ਪਰ ਜਿਹੜਾ ਸਿਆਸੀ ਵਾਇਰਸ ਹੈ ਉਹ ਸੰਜੀਦਗੀ ਦੇ ਵਿਚਾਲੇ ਕਿੰਨਾ ਸੰਜੀਦਗੀ ਵਰਤ ਕੇ ਇਹ ਸਾਰੀ ਡਿਬੇਟ ਦੇ ਵਿੱਚ ਹਿੱਸਾ ਲੈ ਰਿਹਾ, ਇਹ ਆਪਣੇ ਆਪ ਸਵਾਲ ਹੈ। ਪਰ ਜੇ ਕਰੋਨਾ 'ਤੇ ਸਿਆਸੀ ਕਲੇਸ਼ ਪਿਆ ਤਾਂ ਇਹਦੇ ਵਿਚਾਲੇ ਸਾਨੂੰ ਇਹ ਸਮਝਣਾ ਪਊਗਾ ਕਿ ਮੈਡੀਕਲ ਸਾਇੰਸ ਨੂੰ
पिछे तो नहीं रखा जा रहा, पोलीटिकल साइंस में अगे तो नहीं किया जा रहा। मैं बार बार जो भी कोविड से डिबेट करदा उदो मैडिकल साइंस से पोलीटिकल साइंस वाला सवाल है जोड़ा हमेशा खड़ा करता है, क्योंकि मैडिकल साइंस पोलीटिकल साइंस में किन्ना समझती पई है, ज पोलीटिकल साइंस मैडिकल साइंस में किन्ना समझती पई है, ये साइंस की एजुकेशन निर्भर करता है। तुम खुद जागरूक होवो, इन्हां सियासतदानों के पिछे लग के जो तुम सोचोगे कि तुहानूं ये चंगी तरह समझा देंगे, शायद सारयां नूं ये लगता पिया कि ये सिर्फ रफड़ ही सामने आएगा, पर जे तुसीं मैडिकल साइंस की भाषा दे विच समझोगे तुहानूं पोलीटिकल साइंस के फैसलों पर भी पता लग जूगा कि पोलीटिकल साइंस फैसले कि लै रही है। पर रैलियां हो रही, रौला पै रहा, जिथे चोणां हुंदियां कहिंदे उत्थे करोना नहीं जांदा गा, ये सवाल भी ये लोग खड़ा करते पे है। हुण तुसीं सोचना कि कि रैलियां विच करोना जांदा, कि रैलियां विच नहीं जांदा गा, ये फैसला तुहाडे विवेक ते निर्भर करदा। बहुत धन्यवाद।